जिला ते तहसील एबटाबाद ते यूनियन कौंसल पावा दा ग्रां सियाल। एबटाबाद शहर तो शेरवान रोड ते सफर करदे होया तकरीबन 17 किलोमीटर दूर कुठियाला ग्रां तो जरा पहले नक्का गली तो एक सड़क सजे पासे मुड़ जुलदी है जिसा रिचबैंड रोड आख्या जांदा है। ग्रां सियाल दा फासला एबटाबाद शहर तो तकरीबन 32 किलोमीटर है। ग्रां सियाल विच बसने वालियां कौमां विच तनोली, अवाण, सैयद, मुगल ते कुरेशी शामिल हन। इस ग्रां दे बारे विच आख्या जांदा है कि यह इत्थे तकरीबन 300 सालां तो आबाद है। ग्रां सियाल की आबादी तकरीबन 12,000 है ते इत्थे खानदगी का मयार 55% है। इस ग्राएं विच जातकां ते कुड़ियां वास्ते एक ही प्राइमरी स्कूल है जिहड़ा 2005 दे पकाम विच टह गया आ ते फिर हले तक मुकम्मल नहीं हो क्या, हालांकि इस उत्ते हुकूमत का 1,66,00,000 रुपया लग गया है। ठेकेदार साहब बूए लाए बगैर चले गए। इसी तरह बाउंड्री वाल इतनी बाटी गई कि चंगा नाली टह गई। बच्चे अज भी इसी नामुकम्मल इमारत विच पढ़ते हैं। सेहती इत्थे कोई सहूलत मौजूद नहीं जबकि बिजली मौजूद है। पीने का पानी इस ग्राएं दे एक खुदा तरस बुजुर्ग ते अज दी डेडी दे आरी हाजी ख्वाज मुहम्मद खान अपने कोलो करोड़ों रुपए ला के इस ग्राएं देते दे, जिसकी पाइपलाइन की कुल लंबाई तकरीबन 8 किलोमीटर है। पानी की यह लैन छिड़को छिड़को पाई गई है ताकि खराब उजुले ते आसानी नाल ठीक की जुलके। यह लैन ग्राएं के मरकज़ में एक उची जाई ते एक बड़ी टैंकी बिच आती है जिथों कार कार पानी पहुँचाया जुलता है ते 24 घंटे लोगों साफ पानी मिलता है। इसी तरह हाजी साहब तकरीबन 1.5 करोड़ की लागत नाल ग्रां सियाल के बसनीक वास्ते एक जामिया मस्जिद भी तामीर कराई है जिड़ी कुछ दिहाड़े पहले ही मुकम्मल हुई है। ये मस्जिद इस इलाके की सारे को बड़ी ते सोहनी मस्जिद है, पर इस मसीदियां जुलने वाला राह तंग ते खराब है कि इसके मालिक इसा खुला नहीं करने देंदे। अज दी डेडी दे आरी हाजी ख्वाज मोहम्मद खान जिहड़े आप ते कराची विच रहिंदे ने पर उन्हां अपने लोकां ते इलाकियां भुलाया नहीं। अज पेश है इस डेडी का पहला हिस्सा ते अगले जुम्मे आ तुसी इसका दूआ ते आखिरी हिस्सा देख सको। बिस्मिल्लाहिर्रहमानिर्रहीम, अस्सलामु अलैकुम। केटू टेलीविजन और केटू टेलीविजन दी डेडी और डेडी तुसंदा पसंदीदा प्रोग्राम साड़ा डेडी दा सफर जी, और ये सफर जारी है। हज़ारे बिच असी मुख्तलिफ इलाकों में जुलने हैं और मुख्तलिफ इलाकों की तुसां सैर कराने हैं। असा वैसे लोग गल आते हैं जी हज़ारा जन्नत नज़ीर और हज़ारियाँ फुलों का खारा भी आख्या जुलता है, एवें नहीं आख्या जुलता। जिन्हें लोगों हज़ारा देखे दे उन्हें पता है कि हज़ारे उत्ते अल्लाह की खास मेहरबानी है। ना सिर्फ साड़ा इलाका सोहना है बल्कि साढ़े इस इलाके के लोग जड़े ना सिर्फ मुहब्बे वतन हैं बल्कि इस्लाम नाल मुहब्बत करने वाले लोग हैं। साड़ी सकाफत, साड़ा कल्चर, साड़े रस्मां, साड़े रिवाज जड़े जनाब साड़े दीन दे भी करीब हैं और असां दे खूबसूरत ते सोहने भी हैं। अज जिथे असी मौजूद हाँ और तुसां यकीनन एक जन्नत नज़ीर इलाका लगता होसी। बहार का मौसम पे शुरू होंदा है और हले बूटे नाल पूरे पूरे पत्तर नहीं निकले, निकले निके पत्तर निकले देर तुसां नज़र आते हैं और हर बूटे का अपना रंग है। तुसीं देखो जितने भी बूटे मेरी कंडी पिछे तुसां नज़र आते हैं, आर्च फेरी नज़र आते हैं, चाहे कौए का बूटा है, चाहे कंगड़े का बूटा है, चाहे तूते का बूटा है, चाहे गोंदा का, चीड़ा का बूटा है, फगवाड़ी है, जितने भी बूटे हैं सारे का अपना रंग है। और ये सारे अल्लाह ताला की हमदो सना बयान करते हैं कि इस जात जो जात असां जिंदगी भी देती है, असां मौत भी देती है। ये तो 4 महीने पहले इन्हां दी जिंदगी तकरीबन खत्म हो जुलती है, पत्थर टहिंदे ने, उस तो बाद फिर इन्हां बे नवीं जिंदगी आती है। अज असीं जिथे मौजूद हाँ जी, इस ग्रां का नाम है सियाल और सियाल एबटाबाद का ग्रां है और यूसी पावा का ग्रां है। तो असीं वैंजू आखने ना कि दुनिया गोल है और वाकई दुनिया गोल है। जिथे मैं खलते दा सियाल एबटाबाद का, जिन्होंने मैं शुरू में तुसां दस्सिया है कि जिला एबटाबाद का आखिरी ग्रां,
ਨਿੱਕੇ ਨਿੱਕੇ ਫੁੱਲ ਤੁਸਾਂ ਬੈਠੇ ਤੇ ਨਜ਼ਰ ਆਉਂਦੇ ਨੇ, ਵੱਡੇ ਫੁੱਲ ਵੀ ਹਨ ਲੇਕਿਨ ਨਿੱਕੇ ਫੁੱਲ ਔਰ ਸਾਡਾ ਮੁਸਤਕਬਲ ਹੈ। ਔਰ ਮੇਰੀ ਕੰਢੀ ਪਿੱਛੇ ਜਿਹੜੇ ਟਾਕੇ ਤੁਸਾਂ ਨਜ਼ਰ ਆਉਂਦੇ ਨੇ, ਇਹ ਜਨਾਬ ਮਾਨਸੇਰਾ ਦਾ ਇਲਾਕਾ ਔਰ ਮਾਨਸੇਰਾ ਦੇ ਗਰਾਂ ਮੇਰੀ ਕੰਢੀ ਪਿੱਛੇ, ਔਰ ਮੇਰੇ ਸਾਹਮਣੇ ਜਿਹੜਾ ਟਾਕਾ ਤੁਸਾਂ ਨਜ਼ਰ ਆਉਂਦਾ ਔਰ ਜੰਗਲ ਜਿਹੜਾ ਨਜ਼ਰ ਆਉਂਦਾ, ਇੱਥੇ ਦੇ ਲੋਕਾਂ ਦੀ ਮਿਹਨਤ ਨਾਲੇ ਜੰਗਲ ਜ਼ਾਹਿਰ ਬੜਾ ਹੋਇਆ, ਔਰ ਇਹ ਸਾਰੇ ਜੰਗਲ ਇਸ ਲੜੇ ਦੀ ਇਸ ਇਲਾਕੇ ਦੀ ਸੁਣਿਆਈ ਵਿੱਚ ਇਜ਼ਾਫਾ ਅਤੇ ਵਾਧਾ ਕਰਦੇ ਨੇ। ਇਹੋ ਹੀ ਇਲਾਕਾ, ਔਰ ਤੁਸਾਂ ਕਦੇ ਇਸ ਗੱਲਾਂ ਦਾ ਪਤਾ ਹੋਵੇ ਕਿ ਇੱਥੇ ਇੱਕ ਜ਼ਿਆਰਤ ਹੈ ਜਿਹੜੀ ਸਾਹਮਣੇ ਜਿਸ ਟਾਕੇ ਦੀ ਮੈਂ ਗੱਲ ਕਰਨਾ, ਥਾਥੀ ਵਾਲਾ ਬਾਬਾ, ਲੋਕ ਬੜੇ ਆਉਂਦੇ ਹੁੰਦੇ ਜ਼ਿਆਰਤੀ ਅਤੇ ਹੁਣ ਵੀ ਆਉਂਦੇ ਨੇ। ਇਸੇ ਤਰ੍ਹਾਂ ਇਸ ਸਾਰੇ ਇਲਾਕੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਇਹਨਾਂ ਦਾ ਆਪੇ ਵਿੱਚ ਪਿਆਰ ਔਰ ਮੁਹੱਬਤ ਜਿਹੜਾ ਉਹ ਮਿਸਾਲੀ ਹੈ। ਮੈਂ ਤੁਸਾਂ ਮਾਨਸੇਰੇ ਦੀ ਗੱਲ ਕਰਨਾ ਹੈ, ਮੇਰੀ ਕੰਢੀ ਪਿੱਛੇ ਬਰਟਾਂ ਦਾ ਗ੍ਰਾਂ ਹੈ, ਮੇਰੀ ਕੰਢੀ ਪਿੱਛੇ ਖੁਆੜੀ ਦਾ ਗ੍ਰਾਂ ਹੈ, ਮੇਰੀ ਕੰਢੀ ਪਿੱਛੇ ਮੰਗਲੂਰ ਦਾ ਗ੍ਰਾਂ ਹੈ, ਅਤੇ ਮੰਗਲੂਰ ਮੁਮਤਾਜ਼ ਮੰਗਲੂਰੀ ਸਾਹਿਬ ਦੀ ਵਜ੍ਹਾ ਨਾਲ ਮਸ਼ਹੂਰ ਹੋਇਆ। ਖੁਆੜੀ ਜਾਂ ਕੈਪਟਨ ਸਫਜ਼ਰ ਦੇ ਵੱਲ ਨਾਲ ਲੋਕ ਸਿਆਣਦੇ ਨੇ, ਲੇਕਿਨ ਜਿਸਲੇ ਇਹਨਾਂ ਇਲਾਕਿਆਂ ਵਿੱਚ ਅਸੀਂ ਆਉਂਦੇ ਹਾਂ ਅਤੇ ਅਸਾਂ ਦੇ ਉਹ ਲੋਕ ਜੋ ਜ਼ਿੰਦਗੀ ਵਿੱਚ ਕਾਮਯਾਬ ਹੋ ਗਏ, ਉਹਨਾਂ ਦੀ ਕਾਮਯਾਬੀ ਦਾ ਅਸਾਂ ਇੱਥੇ ਰੰਗ ਨਜ਼ਰ ਨਹੀਂ ਆਉਂਦਾ, ਇਹ ਰੰਗ ਅਸਾਂ ਨਜ਼ਰ ਆਉਣਾ ਚਾਹੀਦਾ। ਪੂਰੀ ਡੇਢੀ ਵਿੱਚ ਗੱਲ ਕਰਸਾਂ, ਸ਼ੁਰੂ ਵਿੱਚ ਵੀ ਮੈਂ ਗੱਲ ਕੀਤੀ ਹੈ, ਅੱਜ ਦੀ ਡੇਢੀ ਜਨਾਬ ਔਰ ਅੱਜ ਦੀ ਡੇਢੀ ਦਾ ਜਿਹਨਾਂ ਆਰ ਕੀਤਾ, ਖਾਸ ਤੌਰ 'ਤੇ ਕਰਾਚੀ ਤੋਂ ਆਏ ਸਾਡੀ ਡੇਢੀ ਦੇ ਜਨਾਬ ਪੁਰਾਣੇ ਵਿਊਅਰ ਹਨ ਆਜੀ ਖਵਾਜ ਮੁਹੰਮਦ ਖਾਨ, ਔਰ ਉਹਨਾਂ ਦੇ ਜਿਹੜੇ ਕਾਰਨਾਮੇ ਨੇ ਇਸ ਗ੍ਰਾਂ ਨਾਲ, ਇਸ ਗ੍ਰਾਂ ਵਿੱਚ ਹੁਣ ਉਹ ਰਹਿੰਦੇ ਨਹੀਂ, ਲੇਕਿਨ ਇਸ ਗ੍ਰਾਂ ਵਾਸਤੇ ਉਹਨਾਂ ਜੋ ਕੁਝ ਕੀਤਾ ਉਹ ਅਸੀਂ ਤੁਸਾਂ ਸ਼ੁਰੂ ਵਿੱਚ ਹੀ ਦੱਸਿਆ ਅਤੇ ਪਹਿਲੇ ਵੀ ਦੱਸਾਂ। ਔਰ ਪਾਣੀ ਖਾਸ ਤੌਰ 'ਤੇ ਇਸ ਗ੍ਰਾਂ ਵਿੱਚ ਮੇਰੀ ਕੰਢੀ ਪਿੱਛੋਂ ਇੱਕ ਟੈਂਕੀ ਨਜ਼ਰ ਆਉਂਦੀ ਹੈ, ਤਕਰੀਬਨ 8 ਕਿਲੋਮੀਟਰ ਦੂਰੋਂ ਇਹ ਪਾਣੀ ਉਹਨਾਂ ਬੰਨ ਕੇ ਆਉਂਦਾ ਇਸ ਗ੍ਰਾਂ ਵਾਸਤੇ, ਔਰ 8 ਕਿਲੋਮੀਟਰ ਲੈਣ ਉੱਤੇ ਤੁਸਾਂ ਪਤਾ ਕਿਤਨਾ ਖਰਚਾ ਹੋਇਆ ਸੀ। ਇਸੇ ਤਰ੍ਹਾਂ ਮਸੀਤੀ ਦਾ ਮੈਂ ਜ਼ਿਕਰ ਸ਼ੁਰੂ ਵਿੱਚ ਕੀਤਾ ਹੈ, ਇਸੀ ਤਰ੍ਹਾਂ ਮੈਂ ਮਸੀਤੀ ਦਾ ਜ਼ਿਕਰ ਕੀਤਾ ਹੈ, ਤਕਰੀਬਨ 1.5 ਕਰੋੜ ਦੀ ਲਾਗਤ ਨਾਲ ਜਾਮਿਆ ਮਸਜਿਦ ਇਸ ਇਲਾਕੇ ਵਿੱਚ ਆਜੀ ਸਾਹਿਬ ਬਣਾਈ ਹੈ। ਅੱਲਾਹ ਤਾਲਾ ਤੋਫੀਕ ਸਾਰਿਆਂ ਦਿੰਦਾ ਹੈ, ਅੱਲਾਹ ਤਾਲਾ ਪੈਸੇ ਸਾਰਿਆਂ ਦਿੰਦਾ ਹੈ, ਲੇਕਿਨ ਨੇਕੀਆਂ ਦੀ ਤੋਫੀਕ ਕਿਸੇ ਕਿਸੀਆਂ ਦਿੰਦਾ ਹੈ, ਅੱਲਾਹ ਅਸਾਂ ਸਾਰਿਆਂ ਨੇਕੀਆਂ ਦੀ ਤੋਫੀਕ ਦੇਵੇ, ਔਰ ਇਹੀ ਕੁਝ ਇਨਸਾਨ ਦੇ ਕੰਮ ਆਉਂਦਾ ਇਸ ਜਹਾਨ ਵਿੱਚ ਵੀ ਅਤੇ ਅਗਲੇ ਜਹਾਨ ਵਿੱਚ ਵੀ। ਡੇਢੀ ਦਾ ਸਾਡਾ ਸਫ਼ਰ ਜਨਾਬ, ਔਰ ਡੇਢੀ ਵਿੱਚ ਸਾਡੇ ਨਾਲ ਸਾਡੇ ਮੌਜੂਦ ਹੁੰਦੇ ਨੇ ਸਾਡੇ ਜ਼ਬਰਦਸਤ, ਮੈਂ ਡੇਢੀ ਦੀ ਜਾਨ ਆਖਣਾ ਹੋਣਾ, ਸਾਡੇ ਸਵਾਤੀ ਮਾਮਾ ਸਾਡੇ ਨਾਲ ਮੌਜੂਦ ਹਨ। ਪੋਲਾ ਮੇਰਾ ਖਿਆਲ ਹਾਲੇ ਤੱਕ ਨਹੀਂ ਪਹੁੰਚਿਆ ਗਿਆ ਕਿਉਂਕਿ ਰਾਹ ਖਾਸਾ ਦੂਰ ਹੈ ਜੀ, ਅਤੇ ਪੋਲਾ ਸ਼ਾਇਦ ਕਿਤੇ ਰਾਹ ਵਿੱਚ ਹੋ ਸਕਦਾ ਪਹੁੰਚਾਵੇ। ਇਸ ਤੋਂ ਇਲਾਵਾ ਜੀ ਅਸਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿਸ ਇਲਾਕੇ ਵਿੱਚ ਜੁਲਾਂ ਉਸ ਗ੍ਰਾਂ ਦਾ, ਉਸ ਇਲਾਕੇ ਦਾ ਜਾਂ ਉਸ ਦੇ ਨੇੜੇ ਤਰੇੜ ਦਾ ਕਦੇ ਕੋਈ ਅਸਾਂ ਸਿੰਗਰ ਕੋਈ ਗੁਲੂਕਾਰ ਮਿਲ ਜੁਲੇ, ਅਸੀਂ ਉਸਾਂ ਡੇਢੀ ਵੀ ਬੁਲਾਉਂਦੇ ਹਾਂ। ਅਤੇ ਅੱਜ ਇਸ ਗ੍ਰਾਂ ਵਿੱਚ ਅਸੀਂ ਮੌਜੂਦ ਹਾਂ, ਇਸੀ ਨਾਲ ਅਗਲੇ ਪਾਸੇ ਮੁਬਾਰਕਾਂ ਗ੍ਰਾਂ ਹੈ, ਔਰ ਮੁਬਾਰਕਾਂ ਗ੍ਰਾਂ ਨਾਲ ਲਿਖੇ ਜਾਂ ਸਿੰਗਰ ਜਿਸ ਦਾ ਤਾਲਕ ਹੈ ਜਿਹੜੀ ਸਾਡੀ ਡੇਢੀ ਪਹਿਲੇ ਵੀ ਆਉਂਦੇ ਨੇ ਉਹ ਅੱਜ ਵੀ ਮੌਜੂਦ ਹਨ। ਫਖਰੇ ਆਲਮ ਸਾਡੇ ਨਾਲ ਮੌਜੂਦ ਹਨ ਜੀ, ਉਹਨਾਂ ਕੋਲੋਂ ਅਸੀਂ ਤੁਸਾਂ ਕੁਝ ਗੀਤ ਮਾਈਏ ਸੁਣਾ ਸਾਂ। ਸਾਡੀ ਕੈਮਰਾ ਟੀਮ ਔਰ ਸਾਡੀ ਕੈਮਰਾ ਟੀਮ ਜੀ ਗੁਲਾਮ ਨੂਰਾਨੀ ਸਾਡੇ ਸੀਨੀਅਰ ਕੈਮਰਾਮੈਨ, ਉਹਨਾਂ ਨਾਲ ਮੌਜੂਦ ਹਨ ਨਦੀਮ ਤਾਰਿਕ ਅਤੇ ਸੱਜਾਦ ਖਾਨ, ਇਹ ਟੀਮ ਸਾਡੇ ਨਾਲ ਅੱਜ ਮੌਜੂਦ ਹੈ, ਔਰ ਇਹ ਤੁਸਾਂ ਵਾਸਤੇ ਜਨਾਬ ਇੱਕ ਬੜੀ ਜ਼ਬਰਦਸਤ ਕਿਸਮ ਦੀ ਡੇਢੀ ਤਿਆਰ ਕਰ ਸੀ। ਰਿਕਾਰਡਿੰਗ ਇੰਜੀਨੀਅਰ ਸਾਡੇ ਨਾਲ ਜੀ ਰਾਜਾ ਫਾਹ ਅਤੇ ਸਰਮਦ ਅਲੀ ਅਜ਼ੀਮੀ, ਸਵਾਸ ਅਤੇ ਡੇਢੀ ਤਿਆਰ ਕਰਦੇ ਨੇ। ਸਾਊਂਡ ਸਿਸਟਮ ਸਾਡੇ ਨਾਲ ਸਫ਼ਰ ਕਰਦਾ ਹੈ, ਬੜਾ ਹੰਸਦਾ ਮੁਸਕਰਾਉਂਦਾ ਹੋਇਆ ਸਾਊਂਡ ਸਿਸਟਮ, ਯਾਸਰ ਇਸਲਾਮ ਗੁਜਰ ਸਾਡੇ ਨਾਲ ਹੁੰਦੇ ਜੀ, ਸੰਗ ਐਂਡ ਸਾਊਂਡ ਇਹਨਾਂ ਦੇ ਇਦਾਰੇ ਦਾ ਨਾਂ ਹੈ, ਅੱਜ ਉਹ ਬਿਲਕੁਲ ਸਾਡੇ ਨਾਲ ਮੌਜੂਦ ਹਨ। ਔਰ ਤੁਸਾਂ ਵਾਸਤੇ ਡੇਢੀ ਐਡਿਟ ਕਰਦੇ ਨੇ ਫੈਸਲ ਅਜ਼ੀਜ਼ ਅਤੇ ਰਿਜ਼ਵਾਨ ਸਰਵਰ, ਸਾਡਾ ਟਰਾਂਸਪੋਰਟ ਡਿਪਾਰਟਮੈਂਟ ਮੁਹੰਮਦ ਯਾਸਿਰ ਔਰ ਜਦੂਨ ਬਾਬਾ ਸਾਡੇ ਡਰਾਈਵਰ ਜੀ, ਅਸਾਂ ਹਰ ਮੁਸ਼ਕਿਲ ਜਾਈ ਤੱਕ ਕਿਨ ਕੇ ਆਉਂਦੇ ਨੇ। ਔਰ ਅੱਜ ਹਾਜੀ ਸਾਹਿਬ ਦਾ ਖਾਸ ਤੌਰ 'ਤੇ ਸ਼ੁਕਰੀਆ ਕਿ ਜਨਾਬ ਇਹਨਾਂ ਬੜੇ ਦੂਰੋਂ ਅਸਾਂ ਜੁਲ ਕੇ ਰਾਏ ਵਿੱਚੋਂ ਆਉਂਦਾ, ਸ਼ਿੜਕ ਮੁਸ਼ਕਿਲ ਲਈ ਇਸ ਵਾਸਤੇ ਅਸਾਂ ਦਾ ਸਫ਼ਰ ਬੜਾ ਅੱਛਾ ਗੁਜ਼ਰਿਆ। ਅਸਾਂ ਦੀ ਪੂਰੀ ਟੀਮ, ਔਰ ਤੁਸਾਂ ਪਤਾ ਪੂਰੀ ਟੀਮ ਦੀ ਕਪਤਾਨੀ ਹਮੇਸ਼ਾ ਹੁੰਦੀ ਹੈ ਸ਼ਬੀਰ ਖਾਨ ਸਵਾਤੀ ਕੋਲ, ਸਾਡੇ ਪ੍ਰੋਡਿਊਸਰ, ਅਤੇ ਜਨਾਬ ਅਸੀਂ ਪੂਰੀ ਟੀਮ ਨਾਲ ਅੱਜ ਮੌਜੂਦ ਹਾਂ, ਔਰ ਇਨਸ਼ਾਅੱਲਾ ਅਸੀਂ ਤੁਸਾਂ ਦੇ ਇਲਾਕੇ ਵਿੱਚ ਵੀ ਆਸਾਂ, ਕਦੇ ਤੁਸੀਂ ਚਾਹੁੰਦੇ ਹੋ ਕਿ ਡੇਢੀ ਤੁਸਾਂ ਦੇ ਗ੍ਰਾਮ ਵਿੱਚ ਆਵੇ, ਤੁਸਾਂ ਦੇ ਇਲਾਕੇ ਵਿੱਚ ਆਵੇ, ਅਤੇ ਤੁਸੀਂ ਰਾਬਤਾ ਕਰ ਰੱਖਦੇ ਹੋ, ਸਕਰੀਨ 'ਤੇ ਤੁਸਾਂ ਇੱਕ ਨੰਬਰ ਨਜ਼ਰ ਪਿਆ ਆਉਂਦਾ, ਇਸ ਨੰਬਰ 'ਤੇ ਕਰਸੋ ਕਾਲ, ਅਤੇ ਅਸੀਂ ਜਨਾਬ ਤੁਸੀਂ ਉੱਥੇ ਦੱਸੋ ਅਤੇ ਅਸੀਂ ਤੁਸਾਂ ਦੇ ਇਲਾਕੇ ਵਿੱਚ ਵੀ ਇਨਸ਼ਾਅੱਲਾ ਆਸਾਂ। ਅੱਜ ਦੀ ਡੇਢੀ ਗ੍ਰਾਂ ਸਿਆਲ ਦੀ ਡੇਢੀ ਬਿਲਕੁਲ ਸ਼ੁਰੂ ਕਰਨੇ ਹਾਂ, ਪਰ ਨਿੱਕੀ ਜੀ ਇੱਕ ਇਨਸਾਨ ਬ੍ਰੇਕ, ਔਰ ਬ੍ਰੇਕ ਤੋਂ ਬਾਅਦ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋ ਸਾਂ, ਸਾਡੇ ਨਾਲ ਰਹੇ। ਜਣੇ ਦੇ ਪੁੱਤਰੋ, ਵਾਏ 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 ਵਾਏ, ਮਤਲਬ ਡੈਡੀ ਲੱਗੀ ਦੀਆਂ। ਓ ਜਣੇ ਗੱਲ ਸੁਣੋ, ਕਾਸ਼ਿਫ ਭਾਈ ਚੰਗ ਨਹੀਂ ਕੀਤੀ ਓ, ਅਈਆਂ ਵੀ ਮੈਂ ਮਹਿਮਾਨ ਆਸਾਂ, ਮਤਲਬ ਤੇ ਮੈਂ ਜੁਲਣਾ ਰਹੇ ਕਰਾਚੀ ਕਾਜੀ ਖਵਾਜ ਮੁਹੰਮਦ ਵੋ ਕਾਹੇ ਹੈ, ਪੁੱਤਰਾ ਤੁਹਾਡਾ ਇੱਥਾ ਗੁਜ਼ਾਰਾ ਨਹੀਂ, ਤੂੰ ਮਣ ਨਾਲ ਕਰਾਚੀ ਜੁਲ, ਮਤਲਬ ਕਬੂਤਰਾ ਜ਼ਰਾ ਸਫ਼ਰ ਕਰੋ ਚੜਿਆ। ਚਿੱਠੀ ਮੇਰੇ ਡੋਲ ਨੂੰ ਪਹੁੰਚਾਵੀ, ਵੇ ਕਬੂਤਰਾ ਵਾਸਤਾ ਹੀ ਰੱਬ ਦਾ ਤੂੰ ਜਾਵੀ, ਵੇ ਕਬੂਤਰਾ। ਓ ਕਾਸ਼ਮ ਮਲਿਕ,
ਕਿੱਥੇ ਹੋ ਜਣੇ ਦੇ ਪੁੱਤਰਾ ਦੇਖ ਤੂੰ ਵੈਫਾਈ ਕਰ ਕੇ ਹੋ ਜਣਿਆ ਗੱਲ ਸੁਣ ਉਹ ਮੈਂ ਮਹਿਮਾਨ ਜਣਾ ਹੋ ਜਣਿਆ ਮੈਂ ਮਹਿਮਾਨ ਹੋ ਜਣਿਆ ਗੱਲ ਸੁਣ ਉਹ ਬੜਾ ਵਿਆਹ ਵੀ ਹੋਣਾ ਵਾਲੀ ਤੇ ਮੁੜਾ ਗੱਲ ਸੁਣਨਾ ਉਹ ਮਤਲਬ ਹੈ ਤੂੰ ਹੈ ਕਿੱਥੇ ਵੇ ਅੱਛਾ ਆ ਰਿਹਾ ਆਓ ਪੁੱਛ ਕਿੱਧਰ ਹੋ ਅੱਛਾ ਆ ਗਿਆ ਆ ਗਿਆ ਆਹੋ ਮਤਲਬ ਹੈ ਅੱਜ ਤੇ ਕਬੂਤਰ ਪਕੜਾ ਨਹੀਂ ਕਰੋ ਗੱਲ ਸੁਣੋ ਪਰਦੇਸੀਆਂ ਪਰਦੇਸੀਆਂ ਦੀ ਨਿਸ਼ਾਨੀ ਹੈ ਕਬੂਤਰ ਇਹ ਹੁਣ ਅੱਜ ਦਾ ਬਾਅਦ ਜਿਹੜਾ ਮਤਲਬ ਖਰਚਾ ਤੇ ਹੈ ਨਾ ਇਹ ਕਬੂਤਰ ਦੇ ਜ਼ਰੀਏ ਮੈਂ ਤਾਂ ਕਹਿਦਾ ਤੇ ਅੱਜ ਬਹਿ ਕਿੱਥੇ ਰਿਹਾ ਸਵਾਤੀ ਮਾਮਾ ਕੱਲੇ ਮੁਲੇ ਬੈਠੇ ਦੇ ਜਣਾ ਵੇ ਛੋੜ ਸਵਾਤੀ ਮਾਮਾ ਅੱਛਾ ਬਸ ਮੁੱਕ ਗਈ ਗੱਲ ਹਾਂ ਨਾ ਗੱਲ ਸੁਣੋ ਗੱਲ ਸੁਣੋ ਅੱਜ ਹੀ ਖਵਾਜ ਮੁਹੰਮਦ ਸਾਹਿਬ ਆਏ ਨਾ ਇੱਥਾ ਰੋਡ ਹੈ ਨਾ ਇੱਥਾ ਕੱਤ ਨੇ ਗੱਲ ਸੁਣ ਸਹੀ ਕਰਕੇ ਬਿਜਲੀ ਆਉਂਦੀ ਹੈ ਨਾ ਇੱਥਾ ਕੱਤ ਨੇ ਮਤਲਬ ਹੈ ਡਿਸਪੈਂਸਰੀ ਹੈ ਤੇ ਮਾੜਾ ਬੋਲਿਆ ਥੋੜ੍ਹਾ ਇੱਥਾ ਕੀ ਕੰਮ ਹੈ ਨਾ ਥੋੜ੍ਹਾ ਇੱਥਾ ਵਿਆਹ ਆਉਂਦੇ ਤੇ ਮਤਲਬ ਹੈ ਤੇ ਚੱਲ ਤੂੰ ਮੈਂ ਨਾਲ ਇਹ ਕਿਲਦਾ ਕਿਉਂ ਮੈਂ ਨਾਲ ਇਹ ਨਾ ਗੱਲ ਸੁਣ ਬਸ ਉਹਨਾਂ ਸੰਦੇ ਚ ਸ਼ਬੀਰ ਖਾਨ ਨੇ ਇਹਨਾਂ ਸੁਣੇ ਗੱਲ ਦੱਸੀ ਹੈ ਅੱਛਾ ਅੱਛਾ ਤੇ ਮੈਂ ਤਾਂ ਦੋ ਤਾਂ ਚੜਾਈ ਨਾਲ ਆਇਆ ਤਾਂ ਕਿਲਨੇ ਪਿਆ ਮਤਲਬ ਹੈ ਉਹਦਾ ਕਰ ਵੈਸੇ ਤੂੰ ਤਾਂ ਕਦੇ ਇਸ ਹਾਲਤ ਭੇਜਣਾ ਕਰਾਚੀ ਪੇ ਕਿਸੇ ਵੀ ਜਾਈ ਰੋਡ ਦੇ ਕਿਨਾਰੇ ਤੇ ਬਿਠਾ ਛੋੜੋ ਬਾਜ਼ਾਰ 2000 ਦੀ ਦਿਹਾੜ ਤੇਰੀ ਰਾਤ ਮੈਨੂੰ ਲੱਗ ਰਿਹਾ ਸੀ ਓਏ ਪਹਿਲੇ ਵੀ ਇਸ ਤਰੀ ਇੱਕ ਦਾ ਸਵਾਤੀ ਮਾਮੇ ਕੀਤੇ ਨਾ ਸਵਾਤੀ ਮਾਮਾ ਮੋ ਕਹਿੰ ਕੇ ਮੜੀ ਕੋਈ ਟੰਗਾ ਦਾ ਫਰਕ ਆਸਾ ਆਹ ਤੋ ਕਾ ਹਸਪਤਾਲਾ ਖਾਂ ਮੋ ਗਰੇੜੀ ਬਿਠਾਲ ਕੇ ਬਾਜ਼ਾਰਾ ਬਾਜ਼ਾਰਾ ਫੇਰਦਾ ਰਿਹਾ ਰਾਤੀ ਮੋ ਪਤਾ ਲੱਗੇ ਮਾਮੇ ਕੋਲ 5000 ਰੁਪਿਆ ਸਤੀ ਹੁਣ ਮੇਰਾ ਖਿਆਲ ਹੈ ਤੂੰ ਬਹਿ ਨਾ ਜਾਤਕਾਂ ਨਾਲ ਗੱਲਾਂ ਸ਼ਾਲਾ ਕਰ ਤੇ ਮੈਂ ਜ਼ਰਾ ਡੇਢੀ ਸ਼ੁਰੂ ਕਰਾਂ ਠੀਕ ਹੈ ਕਬੂਤਰ ਛੱਡ ਦੇਵਾਂ ਛੋੜ ਦੇ ਇਸਤਾਂ ਉਸ ਵਿਚਾਰੇ ਕਿਉਂ ਤੰਗ ਕਰਨਾ ਏ ਜੀ ਨਾਜ਼ਰੀਨ ਭੋਲੇ ਦੀਆਂ ਗੱਲਾਂ ਬਾਕੀ ਗੱਲਾਂ ਤੁਸਾਂ ਤੱਕ ਪਹੁੰਚੀਆਂ ਜੀ ਅਤੇ ਡੇਢੀ ਜ਼ਾਹਿਰ ਡੇਢੀ ਤੋਂ ਤਕਰੀਬਨ ਸ਼ੁਰੂ ਹੋ ਗਈ ਹੈ ਅੱਜ ਡੇਢੀ ਦੇ ਜਿਹੜੇ ਆ ਰਹੀ ਹੈ ਜੀ ਅੱਜ ਹੀ ਖਵਾਜ ਮੁਹੰਮਦ ਖਾਨ ਸ਼ੁਰੂ ਵਿੱਚ ਵੀ ਮੈਂ ਬੜੀ ਗੱਲ ਕੀਤੀ ਹੈ ਔਰ ਆਮ ਤੌਰ 'ਤੇ ਇਹ ਜੇ ਆਜੀ ਸਾਹਿਬ ਹੁਣ ਬਜ਼ੁਰਗ ਆਦਮੀ ਇਹ ਜੇ ਬੱਚਿਆਂ ਦੀਆਂ ਮਾਵਾਂ ਦਵਾਈਆਂ ਕਰਦੀਆਂ ਹੁੰਦੀਆਂ ਹਨ ਕਿ ਯਾਰ ਲਓ ਇਹ ਜਿਹਾ ਬੱਚਾ ਦੇਈ ਜਿਸ ਨਾਲ ਮੇਰੀ ਨਸਲ ਦਾ ਵੀ ਨਾ ਹੋਵੇ ਔਰ ਲੋਕਾਂ ਉਸ ਕੋਲੋਂ ਭਲਾ ਹੋਵੇ ਆਜੀ ਸਾਹਿਬ ਨਾਲ ਗੱਲ ਕਰਨ ਤੋਂ ਪਹਿਲੇ ਤੁਸਾਂ ਮੈਂ ਫਿਰ ਇੱਕ ਵਾਰੀ ਦੱਸਾਂ ਕਿ ਇਸ ਗ੍ਰਾਮ 'ਤੇ ਪੈਦਾ ਹੋਏ ਫਿਰ ਕਰਾਚੀ 'ਤੇ ਗਏ ਕਰਾਚੀ 'ਚ ਨਾਲ ਆਪਣੇ ਕਾਰੋਬਾਰ ਦਾ ਆਗਾਜ਼ ਕੀਤਾ ਅੱਲਾ ਨਫ਼ਾ ਦਿੱਤਾ ਹੈ ਤਾਂ ਉਸ ਨਫ਼ੇ ਦਾ ਜਿਹੜਾ ਫਾਇਦਾ ਜੀ ਉਹ ਮਖਲੂਕ ਖੁਦਾ ਔਰ ਆਪਣੇ ਇਲਾਕੇ ਉਹਨਾਂ ਪਹੁੰਚਾਇਆ ਅੱਜ ਇਹਨਾਂ ਦੇ ਗ੍ਰਾਮ ਵਿੱਚ ਅਸੀਂ ਮੌਜੂਦ ਹਾਂ ਅਤੇ ਇਸ ਡੇਢੀ ਦਾ ਆਰ ਵੀ ਨਹੀਂ ਕੀਤਾ ਔਰ ਖਾਸ ਤੌਰ 'ਤੇ ਕਰਾਚੀ ਤੋਂ ਆਏ ਨੇ ਆਪਣੇ ਬੱਚਿਆਂ ਨਾਲ ਇੱਥੇ ਮੌਜੂਦ ਹਨ ਔਰ ਇਸ ਗ੍ਰਾਮ ਦੇ ਸਾਰੇ ਲੋਕਾਂ ਇਹਨਾਂ ਫਿਰ ਇਕੱਠਾ ਕੀਤਾ ਆਈ ਸਾਹਿਬ ਬੜੀ ਮਿਹਰਬਾਨੀ ਤੁਸਾਂ ਦੀ ਕਿ ਤੁਸਾਂ ਡੇਢੀਆਂ ਅੱਜ ਇੱਥੇ ਬੁਲਾਇਆ ਬਿਸਮਿਲ੍ਲਾਹਿਰ-ਰਹਿਮਾਨਿਰ-ਰਹੀਮ ਸਾਰੇ ਮਹਿਮਾਨਾਂ ਤੋਂ ਆਦਨ ਹਰ ਕਦੇ ਕੇਡੂ ਟੀਮ ਦਾ ਬਿਲਖਸੂਸ ਆਤਨ ਸ਼ੁਕਰੀਆ ਕਿ ਇਤਨੇ ਦੁਸ਼ਵਾਰ ਗੁਜ਼ਾਰ ਇਲਾਕੇ ਗੁਜ਼ਰ ਕੇ ਇੱਥੇ ਤੱਕ ਆਏ ਨੇ ਔਰ ਮੇਰੀ ਤਰਫੋਂ ਔਰ ਮੇਰੇ ਸਾਰੇ ਗ੍ਰਾਮ ਦੀ ਤਰਫੋਂ ਤੁਸੀਂ 7ਵੀਂ ਸਾਲਗਿਰਾ ਬਹੁਤ ਬਹੁਤ ਮੁਬਾਰਕ ਹੋਵੇ ਸ਼ੁਕਰੀਆ ਅੱਲਾ ਕਰੇ ਤੁਸੀਂ ਫਲਦੇ ਫੁੱਲਦੇ ਰਹੋ ਅਤੇ ਆਪਣੀ ਹਿੰਦਕੋ ਜ਼ਬਾਨ ਦੀ ਜਿਸ ਤਰ੍ਹਾਂ ਤੁਸੀਂ ਤਰੱਕੀ ਔਰ ਆਤਨ ਕੋਸ਼ਿਸ਼ ਕਰ ਰਹੇ ਹੋ ਅੱਲਾ ਕਾਮਯਾਬ ਕਰੇ ਔਰ ਅਸ ਦੀਆਂ ਨਸਲਾਂ ਫਾਇਦਾ ਹੋਵੇ ਜੀ ਜੀ ਬਹੁਤ ਸ਼ੁਕਰੀਆ ਜੀ ਸਾਹਿਬ ਮੈਂ ਜਿਸ ਵੇਲੇ ਸ਼ੁਰੂ ਵਿੱਚ ਆਇਆ ਮੈਂ ਅਤੇ ਮੈਂ ਮੁਖਤਲਿਫ ਲੋਕਾਂ ਨਾਲ ਮੇਰੀ ਮੁਲਾਕਾਤ ਹੋਈ ਹੈ ਅਤੇ ਹਰ ਆਦਮੀ ਮੈਂ ਇਹ ਗੱਲ ਆਖੀ ਜੀ ਕਿ ਅਸਾਂ ਦੇ ਗ੍ਰਾਂ ਦਾ ਤਾਂ ਅੱਜ ਸਾਹਿਬ ਫਖਰ ਹੈ ਹੀ ਹਨ ਬਲਕਿ ਸਾਡੀ ਤਰਫੋਂ ਇਹ ਆਖੋ ਕਿ ਉਹ ਫਖਰੇ ਹਜ਼ਾਰਾਂ ਅਤੇ ਵਾਕਈ ਹਜ਼ਾਰੇ ਵਿੱਚ ਜਾਂ ਪਾਕਿਸਤਾਨ ਵਿੱਚ ਅੰਗਲੀਆਂ 'ਤੇ ਗਿਣਨੇ ਜੋਗੇ ਲੋਕ ਹਨ ਜਿਹੜੇ ਉਹ ਕੰਮ ਕਰਦੇ ਹਨ ਜਿਹੜਾ ਕੰਮ ਤੁਸੀਂ ਕੀਤਾ ਤੁਸੀਂ ਕਦੋਂ ਗਏ ਹੋ ਕਰਾਚੀ ਵਿੱਚ ਇਸ ਗ੍ਰਾਂ ਤੋਂ ਮੈਂ 1970 ਵਿੱਚ ਵਾਤਨ ਇੱਥੋਂ ਲਾਹੌਰ ਗਿਆ ਜੀ ਅਤੇ ਲਾਹੌਰੋਂ ਫਿਰ ਕਰਾਚੀ ਸ਼ਿਫਟ ਹੋ ਗਿਆ ਅਤੇ ਖਵਾਹਿਸ਼ ਇਹੀ ਹੈ ਕਿ ਜੋ ਅੱਲਾਹ ਤਾਲਾ ਨੇ ਮੇਰੇ 'ਤੇ ਰਹਿਮਤ ਕੀਤੀ ਹੈ ਉਸ ਤੱਕ ਵਾਤਨ ਕੁਝ ਹਿੱਸਾ ਆਪਣੀ ਕੌਮ ਵਾਸਤੇ ਆਪਣੇ ਇਲਾਕੇ ਵਾਸਤੇ ਉਹ ਸਰਵ ਕਰਾਂ ਮਾਸ਼ਾਅੱਲਾ ਜੀ ਮਾਸ਼ਾਅੱਲਾ ਆਪਣਾ ਆਪਣੀ ਜਿਹੜੀ ਜਿਹੜੀ ਆਸਤ ਨਾ ਅੰਗਰੇਜ਼ੀ 'ਚ ਆਸਤ ਨਾ ਰੂਟਸ ਜਿੱਥੇ ਹੋਣ ਜਿਸ ਜੜ੍ਹਾਂ ਇਨਸਾਨ ਦੀਆਂ ਹੋਣ ਉਸ ਇਲਾਕੇ ਆਦਮੀ ਕਦੇ ਨਹੀਂ ਭੁੱਲਦਾ ਅਤੇ ਤੁਸਾਂ ਦਾ ਜ਼ਾਹਿਰ ਹੈ ਤੁਸਾਂ ਇਤਨਾ ਅਰਸਾ ਹੋ ਗਿਆ ਕਿ ਤੁਸੀਂ ਕਰਾਚੀ ਉਸ ਤੋਂ ਤਕਰੀਬਨ 30 ਅਤੇ 47 ਸਾਲ ਤੋਂ ਤੁਸੀਂ ਇਸ ਆਪਣੇ ਗ੍ਰਾਂ ਤੋਂ ਦੂਰ ਹੋ ਲੇਕਿਨ ਇਸ ਗ੍ਰਾਂ ਨਾਲ ਮੁਹੱਬਤ ਦਾ ਸਬੂਤ ਤੁਸਾਂ ਦਾ ਅਸਾਂ ਨਜ਼ਰ ਆਉਂਦਾ ਇਹ ਲੋਕ ਜਿਹੜੇ ਨੇ ਇਹ ਲੋਕ ਤੁਸਾਂ ਨਾਲ ਰਾਬਤੇ ਵਿੱਚ ਰਹਿੰਦੇ ਨੇ ਜੀ ਹਾਂ ਲੋਕ ਵੀ ਰਾਬਤੇ ਵਿੱਚ ਹਨ ਔਰ ਸਭ ਤੋਂ ਵੱਡੀ ਗੱਲ ਉਹ ਤਰਬੀਅਤ ਆ ਜੁਲਦੀ ਹੈ ਮੇਰੇ ਵਾਲਦੇਨ ਮੇਰੇ ਗ੍ਰਾਂ ਵਾਲੇ ਇੱਥੇ ਮੌਜੂਦ ਹਨ ਮੇਰੇ ਵਾਲਦੇਨ ਅਸਾਂ ਨਾਲ ਕਦੇ ਨਾਰਾਜ਼ ਹੋਵਾਂ ਨੂੰ ਜੀ ਜੀ ਅਤੇ ਉਹ ਗ੍ਰਾਂ ਦੇ ਸਿਰਾਂ ਤੋਂ ਨਾਰਾਜ਼ ਹੁੰਦੇ ਆਸੇ ਕਦੇ ਉਹ ਆਪਣੀ ਜ਼ਰੂਰਤ ਵਾਸਤੇ ਕਦੇ ਉਹਨਾਂ ਤਕਾਜ਼ਾ ਨਹੀਂ ਕੀਤਾ ਹਾਂ ਕਦੇ ਕੋਈ ਗ੍ਰਾਂ ਹੀ ਅਸਾਂ ਕੋਲ ਕਰਾਚੀ ਗਿਆ
اور کسی وجہ تو اسیں انہاں دی صحیح خدمت نہیں کر سکی تو اس وقت اسے والدین اسن نال واقعی ناراض ہوندے اس اچھا اور انہاں دی تربیت میری والدہ بالخصوص اس طرح دا جس طرح ساری گراں دی ماں ہے جی جی تو اتن انہاں دی تربیت خواہش ہے علی اس تو بھی زیادہ کچھ واتن بہتر کر سکاں لیکن میں کچھ بیمار ہو گیا کچھ دور ہاں کچھ صحیح اصل وچ جڑا ہے نا وسائل نہیں واتن ساتھ دیں دے ورنہ خواہش ہے کہ اتھا ڈسپینسری بھی بڑھاواں اور مزید جڑا ہے نا کام جڑا ہے نا سارے کرا اللہ اللہ تساں مزید توفیق دے سی جی کروڑاں روپے دے کام تساں ایتھے کرا کے دین تے اللہ اگے بھی توفیق دے سی اور اے تے اللہ نال سوداگری ہے نا کہ اللہ دی مخلوق دی خدمت کرو تے اللہ تساں کدے کاٹا نہیں پاندا اللہ کرے تساں نال جے باقی لوگ وی ہیں پیسہ اے نہیں یارا کہ تساں کو لیا ہے بہت سارے لوگوں کو لوگ تساں کو کئی گنا زیادہ ہے لیکن اے کہ اللہ سے لوکاں خرچ کرنے دی توفیق دے وے اور مخلوق خدا تے خرچ کرنے دی توفیق دے وے اے بزرگ بیٹھے دے نو تسی گلاں کردے ہو تے اے اتھوں اپنے پہ پونجے تے اے ہی چیز ہے اور انہاں دے اتھوں وچ خوشی ہے ایک خوشی ہے ایک محبت ہے ایک پیار ہے اور یہ پیار اسی طرح ملتا ہے کہ تساں دلاں تے حکمرانی کرنی ہوے لوکاں دے تے پھر لوکاں دی خدمت کرو تے دلاں تے حکمرانی آدمی کر رکھتا ہے اویں اساں اتے حکمران تے جان آئے تے جان چلے گئے کئیاں دے اساں نام ہی نہیں یاد تے جنہاں دے یاد ہون انہاں وی لوک کسی اچھے لفظاں نال یاد کر چھوڑے تے کر چھوڑے زیادہ نہیں کردے مخلوق خدا دی خدمت کرنے والے دی عزت دنیا وچ وی ہوندی ہے اس جان وچ وی ہے اور اللہ تعالیٰ انہاں تھوڑ نہیں لانا تساں پھر گل کرساں سواتی ماما میرا خیال ہے سواتی ماما اس گرام وچ آئے ہو اور کہ سونی جائے اسی چوٹی تے بیٹھے دے ہاں ٹھیری تے بیٹھے دے ہاں ادھر جناب باہر چ پھیری سارے گراں اور سونا اور سونی خید کھلتی دی ہے سارے پاسے تے کیجا لگدا ہے کیا بات ہے جی بسم اللہ الرحمن الرحیم ساراں کولوں پہلے جناب آجی خواجہ محمد خان تنوری صاحب اے سارے لوکاں جمع کرنے دا کے ٹی دا پروگرام کرانے دا آپ دے مل بہنے دا اے میلے لانے دا ایک کریڈٹ جلد ہے تساں بہت بہت مبارک ہوے اور میں چاہساں کہ سونی جی تاڑی آئی صاحب سے ذرا بلا آئی صاحب زندگی ایک باری اللہ دیتی ہے دوئی باری نہیں آنی تے اس جڑی آئی ہے اس میں جڑا کچھ کر گیا اللہ راضی کر گیا مخلوق راضی کر گیا تے میں اے سمجھنا کو جنتا بھی کھٹ گیا تے سب کچھ کر گیا تے وہ بھی سارے بھرا نے ایک ہی واری آتے ہیں تو اگ بال کے ساڑ کے چلے جلتے ہیں وہ بھی اللہ ہی دے بندے نے اللہ انہوں میں نہ کرے شکر الحمدللہ تساں نال پیار محبت ہر چہرہ تساں دے کے کھلدا پیا کہ جی سنیا ملک صاحب نے گلا کیتیاں نے تے اساں دی کیٹو دی ڈیڑھی جڑی ہے جی اے ترجمانی کر دی ہے نمائندگی کر دی ہے ساری ثقافت دی ساڈے علاقے دی ساڈے پہاڑاں دی ساڈیا سونیا ہواواں دی ساڈیا پھلاں دی فصلاں دی تے اے اسی اج کہن کے تساں کول آئے ہاں تے اسی بہت بہت شکریہ ادا کرنے ہاں تساں نے اساں بلایا تے اساں تساں اسے دو چار شعر لکھے نے تے امید کرنے ہیں انشاءاللہ تساں دشایاں نشان تے اسی نہ لے کے دل کون سنانے ہیں جی جی وے ہاں جی خواج تنولی جی وے کیٹو دا دیوانہ اے وے ہاں جی خواج تنولی جی وے کیٹو دا دیوانہ اے ہند کو ہزارے دائیں عاشق ڈیڈی دا دیوانہ اے حاج خواج تنولی جی وے کیٹو دا دیوانہ اے ہند کو ہزارے دائیں عاشق ڈیڑی دا دیوانہ ہے حاج خواج تنولی جیوے کیٹو دا دیوانہ ہے وے اپنے لوکاں دا خادم سونے کم پہ کردا ہے اپنے علاقے دا خادم سونے کم پیا کردا اے او اپنی ذات تو ہٹ کے لوکاں دا وی غم پیا کردا اے کاری دا کوئی کم کر کے مڑ کر ایچی جانا اے آج تو آج تنولی جیوے کیٹو دا دیوانا اے وسدا رہے سیال تیرا آند جاندے رہواں وے وسدا رہے سیال تیرا آند جاندے رہواں وے
ਓਏ ਛਾਵਾਂ ਤਲੇ ਮੰਜੀਆਂ ਡਾਕੇ ਹਾਜੀ ਕੋਲ ਮੈਂ ਬਹਿਵਾਂ ਵੇ ਕੰਗਣੇ ਤਲੇ ਮੰਜੀ ਡਾਕੇ ਹਾਜੀ ਕੋਲ ਮੈਂ ਬਹਿਵਾਂ ਵੇ ਇਲਸਿਆਂ ਮਾੜਿਆਂ ਲੋਕਾਂ ਪੁੜੇ ਸੀਨੇ ਨਾਲ ਦੁਲਾਨਾ ਏ ਹਾਜੀ ਖਵਾਜ ਤਨੋਲੀ ਜੀਵੇ ਆਪਣੇ ਲੋਕਾਂ ਦੇ ਸੁੱਖ ਅਸਤੇ ਪਾਣੀ ਦੁੱਧ ਲਵਾਇਆ ਏ ਆਪਣੇ ਲੋਕਾਂ ਦੇ ਸੁੱਖ ਅਸਤੇ ਪਾਣੀ ਦੁੱਧ ਲਵਾਇਆ ਏ ਟਾਕੇ ਖੁਣ ਕੇ ਲੈਣਾ ਪਾ ਕੇ ਪਾਣੀ ਦੁੱਧ ਪੁਚਾਇਆ ਏ ਨੀਤਾਂ ਸੋਹਣੀਆਂ ਹਾਜੀ ਤੇਰੀਆਂ ਮਿੱਠੇ ਫਲ ਪਿਆ ਪਾਣਾ ਏ ਓਏ ਹਾਜੀ ਖਵਾਜ ਦਨੋਲੀ ਜੀਵੇ ਇਹ ਕੇਟੂ ਦਾ ਪਰਵਾਨਾ ਏ ਓਏ ਹਾਜੀ ਸਾਹਿਬ ਮਸੀਤ ਬਣਾਈ ਲੋਕ ਨਮਾਜ਼ਾਂ ਪੜ੍ਹਦੇ ਨੇ ਓ ਹਾਜੀ ਸਾਹਿਬ ਮਸੀਤ ਬਣਾਈ ਲੋਕ ਨਮਾਜ਼ਾਂ ਪੜ੍ਹਦੇ ਨੇ ਜਾਂ ਜਾਂ ਲੋਕ ਮਸੀਤ ਆਉਂਦੇ ਰੰਗ ਹਾਜੀ ਤੇ ਚੜ੍ਹਦੇ ਨੇ ਓ ਜਾਂ ਜਾਂ ਲੋਕ ਮਸੀਤ ਆਉਂਦੇ ਰੰਗ ਹਾਜੀ ਤੇ ਚੜ੍ਹਦੇ ਨੇ ਸ਼ਾਬਾਵੇ ਹਾਜੀ ਸਾਹਿਬ ਆਪਣੇ ਰੱਬ ਮਨਾਨਾ ਏ ਜੀਵੇ ਹਾਜੀ ਖਵਾਜ ਤਨੋਲੀ ਕੇਠੂ ਦਾ ਦੀਵਾਨਾ ਏ ਸ਼ੇਰ ਅਰਜ਼ ਜੀ ਫੁੱਲ ਖਿਲਨੇ ਦਾ ਮੌਸਮ ਆਇਆ ਸਾਰੇ ਬੂਟੇ ਖਿਲਦੇ ਨੇ ਫੁੱਲ ਖਿਲਨੇ ਦਾ ਮੌਸਮ ਆਇਆ ਸਾਰੇ ਬੂਟੇ ਖਿਲਦੇ ਨੇ ਓ ਕਹਿ ਜਾ ਸੋਹਣਾ ਲੱਗਦਾ ਜਦੋਂ ਯਾਰਾ ਪੇ ਵਿੱਚ ਮਿਲਦੇ ਨੇ ਭਾਵੇਂ ਸੋਹਣਾ ਲੱਗਦਾ ਜਦੋਂ ਯਾਰਾ ਪੇ ਵਿੱਚ ਲੱਗਦੇ ਨੇ ਵੇ ਇੰਜੂ ਲੱਗਦਾ ਏ ਕੋਈ ਖਾਬੇ ਯਾ ਕੋਈ ਅਫਸਾਨਾ ਏ ਓਏ ਹਾਜੀ ਖਵਾਜ ਤਨੋਲੀ ਜੀਵੇ ਇਹ ਕੇਟੂ ਦਾ ਦੀਵਾਨਾ ਏ ਹਾਜੀ ਤੇਰੀਆਂ ਨਹੀਂ ਰੀਸਾਂ ਨੇਕੀ ਕਰਨੇ ਸ਼ੌਕਾਂ ਨਾਲ ਹਾਜੀ ਸਾਹਿਬ ਦੀ ਨਹੀਂ ਰੀਸਾਂ ਨੇਕੀ ਕਰਦੇ ਹੋ ਸ਼ੌਕਾਂ ਨਾਲ ਤੁਨੇ ਸਾਬਤ ਕਰ ਸਟਿਆ ਏ ਪਿਆਰ ਆਪਣੇ ਲੋਕਾਂ ਨਾਲ ਤੁਸਾਂ ਨੇ ਸਾਬਤ ਕੀਤਾ ਪਿਆਰ ਆਪਣੇ ਲੋਕਾਂ ਨਾਲ ਉਹ ਸੁੱਚੀਆਂ ਨੀਤਿਆਂ ਸੁੱਚੀਆਂ ਨੀਤਾਂ ਵਾਲਿਆਂ ਵਾਸਤੇ ਰੱਬ ਦੇ ਕੋਲ ਖਜ਼ਾਨਾ ਏ ਜੀਵੇ ਹਾਜੀ ਖਵਾਜ ਤਨੋਲੀ ਕੇਟੂ ਦਾ ਦੀਵਾਨਾ ਏ ਹਿੰਦ ਕੋ ਹਜ਼ਾਰੇ ਦਾਏ ਆਸ਼ਿਕ ਡੇੜੀ ਦਾ ਪਰਵਾਨਾ ਏ ਜੀਵੇ ਹਾਜੀ ਖਵਾਜ ਤਨੋਲੀ ਇਹ ਕੇਟੂ ਦਾ ਦੀਵਾਨਾ ਏ ਸਵਾਤੀ ਮਾਮਾ ਮਾਸ਼ਾਅੱਲਾ ਜੀ ਬਹੁਤ ਜ਼ਬਰਦਸਤ ਸ਼ਾਇਰ ਏ ਤੁਸਾਂ ਨਾਮੁਮਕਿਨ ਬਚੇ ਤੂੰ ਸੋਹਣਾ ਬੱਚੇ ਅੱਜ ਫੁੱਲਾਂ ਨਾਲ ਖਿਲੇਦਾ ਤੁਹਾਨੂੰ ਮਤਲਬ ਇਸ ਗ੍ਰਾਮ ਵਿੱਚ ਮੈਂ ਛੋੜਦਾ ਤੁਹਾਨੂੰ ਨਾਲ ਖੜਸਾਂ ਕਰਾਂਚੀ ਕੋ ਅਬਟਾਬਾਦਾ ਵਿੱਚੋਂ ਨਿਕਲ ਕਰਾਂਚੀ ਕੋ ਜਲਸਾਂ ਥੋੜੇ ਨਾਲ ਉੱਥਾ ਥੋੜਾ ਮੈਂ ਵਿਆਹ ਵੀ ਕਰਾ ਸਕਦਾ ਤੁਹਾਨੂੰ ਮੈਂ ਆਪਣੀ ਫੈਕਟਰੀ ਵਿੱਚ ਕੰਮ ਵੀ ਕਰਾ ਸਕਦਾ ਹਾਂ ਨੂਰ ਪੀਰ ਵੇਲੇ ਉਹਨੂੰ ਮਸ਼ੀਨ ਗਿਣ ਕੇ ਲੱਗਦਾ ਮੁੱਛਾਂ ਮੁੰਨਣੀਆਂ
ਮੈਂ ਕਹਾਂ ਤੂੰ ਤਾਂ ਹੋਰ ਕੋਈ ਸ਼ਾਇਦ ਨਹੀਂ ਲੱਭੀ, ਮੁੱਛਾਂ ਹੀ ਲੱਭੀਆਂ ਅੱਛਾ ਮਤ ਮਾੜਾ ਵਿਆਹ ਜਿਹੜੇ ਮੈਂ ਕਹਾਂ ਮੁੱਛਾਂ ਰੱਖ ਉਹਦਾ ਦਾ ਬੰਦਾ ਮੈਂ ਤੇਰਾ ਕਿਸੀਆਂ ਪਤਾ ਲੱਗੇ। ਅੱਛਾ ਤੂੰ ਕਰਾਚੀ ਦੀ ਗੱਲ ਕੀਤੀ ਹੈ, ਲੋਕ ਕਰਾਚੀਆਂ ਔਰ ਅਸਾਂ ਦੇ ਨਾਜ਼ਰੀਨ ਤੁਸਾਂ ਦੱਸਾਂ ਕਿ ਸਾਡੇ ਇਸ ਇਲਾਕੇ ਦਾ ਅੱਜ ਤੋਂ 50 ਸਾਲ ਪਹਿਲੇ 40 ਸਾਲ ਪਹਿਲੇ ਰੁਜ਼ਗਾਰ ਨਹੀਂ ਹੈ ਇੱਥੇ, ਰੁਜ਼ਗਾਰ ਨਹੀਂ ਹੈ ਅਤੇ ਲੋਕ ਕਰਾਚੀਆਂ ਜੁਲਦੇ ਔਰ ਅੱਜ ਲੋਕ ਕਰਾਚੀ ਵਿੱਚ ਅੱਜ ਵੀ ਬਲਕਿ ਕਰਾਚੀ ਤੋਂ ਮੈਂ ਕਿਸੇ ਗੱਲ ਕੀਤੀ ਹੈ ਉਹਨਾਂ ਦਾ ਨਾਂ ਮੇਰਾ ਖਿਆਲ ਹੈ ਮੇਰੇ ਲਿਖਿਆ ਹੈ ਜੀ, ਹਾਂਜੀ ਜ਼ਾਕਿਰ ਹੁਸੈਨ ਜੀ, ਜ਼ਾਕਿਰ ਹੁਸੈਨ ਆਤਮ ਜੀ ਮਾੜਾ ਨਾਂ ਤੁਸੀਂ ਜ਼ਰੂਰ ਕਿਨਿਓ ਅਤੇ ਨਾਲ ਨਿੱਕੀ ਜੀ ਗੱਲ ਕਰਸਾਂ ਫਿਰ ਬ੍ਰੇਕ 'ਤੇ ਜੁਲਨੇ ਆ ਬਾਕੀ ਲੋਕਾਂ ਨਾਲ ਗੱਲ ਕਰਸਾਂ। ਤੁਸਾਂ ਕਦੇ ਬਿਲਕੁਲ ਜੀ ਇਹ ਸਵਾਤੀ ਮਾਮੇ ਦੀ ਕੰਢੀ ਪਿੱਛੇ ਤੁਸਾਂ ਸਰਗਾਲਾਂ ਦਾ ਗ੍ਰਾਂ ਨਜ਼ਰ ਆਉਂਦਾ ਹੋਵੇ ਅਤੇ ਇਸ ਗ੍ਰਾਂ ਦੀਆਂ ਜਿਤਨੀਆਂ ਡੋਗੀਆਂ ਇਹਨਾਂ ਡੋਗੀਆਂ 'ਤੇ ਤੁਸੀਂ ਨਜ਼ਰ ਮਾਰੋ, ਅਸਲ ਵਿੱਚ ਡੋਗੀਆਂ ਨਹੀਂ ਹੈ ਟਾਕਾ ਆ ਔਰ ਸਾਡੇ ਵਡੇਰਿਆਂ ਕਈਆਂ 'ਤੇ ਗੈਂਤੀਆਂ ਨਾਲ ਖੁਣ ਕੇ ਡੋਗੀਆਂ ਬਣਾਈਆਂ ਔਰ ਅੱਜ ਕਿਤਨੀਆਂ ਆਬਾਦ ਉਹਨਾਂ ਦੀਆਂ ਔਲਾਦਾਂ ਆਬਾਦ ਰੱਖੀ ਦੀਆਂ। ਮੈਂ ਉਹਨਾਂ ਨਾਲ ਗੱਲ ਕਰਨਾ ਕਿ ਜਿਹਨਾਂ ਔਲਾਦਾਂ ਆਪਣੇ ਪਿਓ ਦੀ ਜ਼ਿੰਮੀ ਜਿਹੜੀ ਹੈ ਚੰਗੀ ਭਲੀ ਜ਼ਿੰਮੀ ਖੇਲ ਛੋੜ ਦਿੱਤੀ ਹੈ ਮੇਰੇ ਸਮੇਤ, ਉਹਨਾਂ ਵਾਸਤੇ ਸ਼ਰਮ ਦਾ ਮੁਕਾਮ ਹੈ ਕਿ ਟਾਕੇ ਨਾਲ ਡੋਗੀਆਂ ਬਣੀਆਂ ਔਰ ਕਿਤਨੀਆਂ ਸੋਹਣੀਆਂ ਲੱਗਦੀਆਂ ਔਰ ਇਹਨਾਂ ਲੋਕਾਂ ਵਾਸਤੇ ਰਿਜ਼ਕ ਅੱਲਾ ਇੱਥੋਂ ਦਿੰਦਾ, ਮਿਹਨਤ ਆਪਣੀ ਜ਼ਿੰਮੀ ਨਾਲ ਕਰੋ ਤੇ ਅੱਲਾ ਰਿਜ਼ਕ ਦਿੰਦਾ। ਨਿੱਕੀ ਜੀ ਬ੍ਰੇਕ ਔਰ ਬ੍ਰੇਕ ਤੋਂ ਬਾਅਦ ਹਾਜ਼ਰ ਹਾਂ ਔਰ ਉਹਨੇ ਅਸਾਂ ਦੀ ਖਿਦਮਤ ਵਿੱਚ ਗ੍ਰਾਂ ਸਿਆਲ ਵਿੱਚ ਮੌਜੂਦ ਹਾਂ ਜੀ, ਬੜਾ ਹੀ ਸੋਹਣਾ ਅਤੇ ਬੜਾ ਹੀ ਪਿਆਰਾ ਗ੍ਰਾਂ। ਬ੍ਰੇਕ ਤੋਂ ਬਾਅਦ ਫਿਰ ਗੱਲ ਕਰਸਾਂ ਇੱਥੇ ਜਿਹੜੇ ਵਸਨੀਕ ਮੌਜੂਦ ਹਨ ਉਹਨਾਂ ਨਾਲ। ਜੀ ਨਾਜ਼ਰੀਨ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਸਾਂ ਹਰਕਤ ਇਹ ਆਖਦੇ ਹਾਂ ਜੀ, ਗ੍ਰਾਂ ਸਿਆਲ ਵਿੱਚ ਸਾਡੀ ਏਡੇ ਡੀ ਸਜੀ ਦੀ ਔਰ ਬੜਾ ਹੀ ਪਿਆਰਾ ਅਤੇ ਬੜਾ ਹੀ ਸੋਹਣਾ ਗ੍ਰਾਂ, ਸ਼ੁਰੂ ਵਿੱਚ ਤੁਸਾਂ ਦੱਸਿਆ ਔਰ ਜਿਤਨੀ ਵਾਰੀ ਦੱਸਾਂ ਉਤਨਾ ਹੀ ਘੱਟ ਹੈ। ਸਾਡੇ ਕੰਢੀ ਪਿੱਛੇ ਜਨਾਬ ਚੜਾਸ਼ ਦਾ ਗ੍ਰਾਂ ਹੈ, ਨਾਲ ਬਿਆਲੀ ਦਾ ਗ੍ਰਾਂ ਹੈ, ਕਾਕੋਟ ਸ਼ਾਹਕੋਟ ਇਸ ਪਾਸੇ ਕਦੇ ਅਸੀਂ ਦੇਖਾਂ ਅਤੇ ਸਾਹਮਣੇ ਅਸਾਂ ਉੱਤੇ ਖੁਆੜੀ ਦਾ ਗ੍ਰਾਂ ਨਜ਼ਰ ਆਉਂਦਾ ਔਰ ਇਸ ਤਰ੍ਹਾਂ ਮੰਗਲੂਰ ਨਜ਼ਰ ਆਉਂਦਾ ਔਰ ਇਹ ਮਨਸਰੇ ਦੇ ਗ੍ਰਾਂ ਬੜੇ ਪਿਆਰੇ ਔਰ ਖੂਬਸੂਰਤ ਇਲਾਕੇ ਨੇ, ਲੇਕਿਨ ਸਹੂਲਤਾਂ ਨਾ ਹੋਣੇ ਦੇ ਬਰਾਬਰ ਹਨ। ਕਦੇ ਕਿਸੇ ਆਦਮੀ ਜਿਸ ਤਰ੍ਹਾਂ ਹਾਜੀ ਸਾਹਿਬ ਆਪਣੇ ਤੌਰ 'ਤੇ ਕੋਈ ਕੰਮ ਕੀਤਾ ਹੈ, ਇਸੇ ਤਰ੍ਹਾਂ ਕਿਸੇ ਆਦਮੀ ਆਪਣੇ ਤੌਰ 'ਤੇ ਕਰਕੇ ਤਾਂ ਕਦੇ ਸੜਕਾਂ ਦੇ ਜਾਲ ਇੱਥੇ ਵਿੱਚ ਚੁਲਣ ਅਤੇ ਯਕੀਨ ਕਰੋ ਇੱਥੋਂ ਮੰਡੀਆਂ ਤੱਕ ਤਾਂ ਰਾਹ ਕਦੇ ਦੋ ਸੜਕ ਹੋਵੇ ਸ਼ਾਹਕੋਟ ਵਾਲੇ ਪਾਸੋਂ ਅਤੇ ਮੰਡੀਆਂ ਤੱਕ ਆਧਾ ਘੰਟਾ ਲੱਗਦਾ। ਅਸਾਂ ਐਬਟਾਬਾਦੋਂ ਕੁਠਿਆਰੇ ਵਾਲੋਂ ਪਾਸੋਂ ਫਿਰ ਕੇ ਆਏ ਹਾਂ ਅਤੇ ਅਸਾਂ ਦੇ 3 ਘੰਟੇ ਤੱਕ ਲੱਗੇ। ਇਹ ਸਿਰਫ ਇਹ ਕਿ ਸੜਕਾਂ ਇੱਥੇ ਬਣਨੀਆਂ ਚਾਹੀਦੀਆਂ। ਬਜ਼ੁਰਗ ਆਦਮੀ ਇੱਥੇ ਬੈਠੇ ਦੇਣ ਜੀ, ਇਹਨਾਂ ਦਾ ਨਾਂ ਹੈ ਮੀਆਂ ਦਾਦ ਕਾਕਾ, ਅਤੇ ਥੋੜ੍ਹੀ ਜਿਹੀ ਗੱਲ ਇਹਨਾਂ ਨਾਲ ਕਰਨਾ, ਕੀ ਹਾਲ ਹੈ ਜੀ ਤੁਹਾਨੂੰ ਦਾ? ਅੱਲਾਹ ਦਾ ਸ਼ੁਕਰ ਹੈ ਜੀ। ਅੱਛਾ, ਜਿਸ ਦਿਨ ਮੈਂ ਅਜੀ ਸਾਹਿਬ ਨਾਲ ਗੱਲ ਪਿਆ ਕਰਨਾ, ਤੁਸਾਂ ਦੇ ਅਥਰੂੰ ਆ ਗਏ, ਕਿਸ ਗੱਲਾਂ ਤੋਂ? ਇਸ ਗੱਲਾਂ ਤੋਂ ਆ ਗਏ ਕਿ ਇਹਨਾਂ ਦੀ ਜਿਹੜੀ ਵਾਲਦਾ ਸੀ ਜੀ, ਇਹਨਾਂ ਦੀ ਵਾਲਦਾ ਵਸਣ ਵੀ ਆਪਣਾ ਪੁੱਤਰ ਸਮਝ ਗਿਆ ਸੀ ਜੀ ਜੀ ਜੀ, ਇਹਨਾਂ ਦੀ ਵਾਲਦਾ ਸੀ ਵਸਣ ਵੀ ਆਪਣੇ ਔਲਾਦ ਸਮਝ ਗਿਆ ਸੀ, ਅਸੀਂ ਇੱਕ ਜਗ੍ਹਾ ਰਹਿੰਦੇ ਸੀ। ਸਹੀ, ਬਹੁਤ ਅੱਛੇ ਆਦਮੀ ਅਸੀਂ ਗੱਲ 'ਤੇ ਅੱਖੀਆਂ ਰੋਕ ਜੀ। ਅਸਲ ਉਹਨਾਂ ਦੇਖੋ ਵਾਲਦੈਨ ਦੀ ਤਰਬੀਅਤ ਔਲਾਦ ਵਿੱਚ ਨਜ਼ਰ ਆਉਂਦੀ ਹੈ, ਵਾਲਦੈਨ ਦੀ ਤਰਬੀਅਤ ਜਿਹੜੀ ਹੁੰਦੀ ਹੈ ਨਾ ਔਲਾਦ ਵਿੱਚ ਨਜ਼ਰ ਆਉਂਦੀ ਹੈ। ਅਜੀਤ ਸਾਹਿਬ ਦੀ ਜਿਹੜੀ ਤਰਬੀਅਤ ਉਹਨਾਂ ਕੀਤੀ ਹੈ ਅਤੇ ਉਹ ਕਿਹੋ ਜਿਹੇ ਹੋਏ ਸੁਣ, ਅਤੇ ਇਸ ਵਾਸਤੇ ਅਸਾਂ ਕਿਸੇ ਵੀ ਇੱਥੇ ਨਹੀਂ ਰਹਿਣਾ ਅਜੀਤ ਸਾਹਿਬ, ਸਾਰਿਆਂ ਚਲਾ ਜੁਲਣਾ। ਕੋਈ ਇਹੋ ਜਿਹਾ ਕੰਮ ਆਦਮੀ ਕਰ ਜੁਲੇ, ਅੱਜ ਹੁਣ ਤੁਸਾਂ ਦੇ ਅਥਰੂੰ ਆ ਗਏ, ਉਹਨਾਂ ਤੁਸਾਂ ਉਹ ਯਾਦ ਆਏ ਬਜ਼ੁਰਗ ਅਤੇ ਉਹਨਾਂ ਦੇ ਅੱਛੇ ਕੰਮ ਤੁਸਾਂ ਦੇ ਸਾਹਮਣੇ ਆਏ, ਅਤੇ ਇਸ ਵਾਸਤੇ ਅਸੀਂ ਜਿਹੜੇ ਦੁਨੀਆਂ ਵਿੱਚ ਮੌਜੂਦ ਹਾਂ ਅਸਾਂ ਵੀ ਇਹ ਕੰਮ ਕਰਨਾ ਚਾਹੀਦਾ। ਕਿੰਨੀ ਉਮਰ ਤੁਹਾਨੂੰ ਦੀ? ਮੇਰੀ ਕੋਈ 85 ਸਾਲ ਉਮਰ। ਅੱਛਾ ਮਾਸ਼ਾਅੱਲਾ, ਪਹਿਲੇ ਕੀ ਕੰਮ ਕਾਜ ਕਰਦੇ ਰਹੇ ਹੋ? ਪਹਿਲੇ ਕਰਾਚੀ 'ਚ ਕਿਹੜੀਆਂ ਮੋਚਰ ਦਾ, ਅੱਛਾ ਨੌਕਰੀ ਸ਼ੌਕਰੀ ਕਰਦੇ ਨੇ ਜੀ, ਫਿਰ ਕੁਝ ਦਿਨ ਸਬਜ਼ੀ ਦਾ ਕੰਮ ਵੀ ਕੀਤੇ। ਅੱਛਾ, ਘਰ ਆਇਆ ਦੁਕਾਨ ਕਰਦੇ ਰਹੇ ਹੋ? ਅੱਛਾ, ਇਹ ਜਿਸ ਵੇਲੇ ਤੁਸੀਂ ਕਰਾਚੀ ਉਹ ਆਉਂਦੇ ਹੁੰਦੇ ਹੋ ਜਿਸ ਸੜਕ ਨਹੀਂ ਆਈ ਅਤੇ ਤੁਸੀਂ ਅਬਟਾਬਾਦੋਂ ਬਕਸਰ ਰੱਖਦੇ ਹੋ ਮੋਢੇ 'ਤੇ, ਕਿਹੜੇ ਰਾਜ ਦਾ ਰਵਾਉਂਦੇ ਹੋ? ਅਸੀਂ ਮੰਗਲੀ ਚਾਰ ਜੂਟਾਂ ਦਾ ਆਉਂਦੇ ਅਸੀਂ ਜੀ। ਅੱਛਾ, ਇੱਧਰ ਮੰਗਲੀ ਵਾਲੇ ਪਾਸੇ? ਮੰਗਲੀ ਵਾਲੇ ਪਾਸੇ। ਅੱਛਾ, ਜਾਂ ਕਲੰਦਰਾਬਾਦੋਂ? ਠੀਕ ਹੈ, ਬਕਸਰ ਮੁੰਡੇ 'ਤੇ ਚਾਹ ਕੇ ਔਰ ਪਿਆਜ਼ ਲਾਉਂਦੇ ਅਸੀਂ। ਅਤੇ ਉਸ ਵੇਲੇ ਇਹ ਵੀ ਹੁੰਦਾ ਹੈ ਕਿ ਮਤਲਬ ਰਾਏ ਵਿੱਚ ਕੋਈ ਚੋਰ ਵੀ ਆ ਰਹਿੰਦੇ, ਕੋਈ ਡਾਕੇ ਵੀ ਪੈਂਦੇ, ਇਹਦਾ ਕੋਈ ਵਾਕਿਆ ਤਾਂ ਕਦੇ ਨਹੀਂ ਹੋਇਆ? ਨਾ ਜੀ, ਨਹੀਂ ਹੋਇਆ, ਕਦੇ ਨਹੀਂ ਹੋਇਆ। ਚਲੋ, ਅਤੇ ਅੱਜ ਦੇ ਤੁਸਾਂ ਦੇ ਗ੍ਰਾਂ ਸਿਆਲ ਵਿੱਚ ਅਤੇ ਅੱਜ ਤੋਂ 40 ਸਾਲ ਪਹਿਲੇ ਦੇ ਸਿਆਲ ਵਿੱਚ ਕਿੰਨਾ ਫਰਕ ਹੈ? ਬਹੁਤ ਬੜਾ ਫਰਕ ਹੈ ਜੀ। ਅੱਛਾ ਜੀ, ਬਹੁਤ ਬਹੁਤ ਫਰਕ ਹੈ, ਹੁਣ ਸਹੂਲਤਾਂ ਆ ਗਈਆਂ, ਬਹੁਤ ਸਹੂਲਤਾਂ ਹੋ ਗਈਆਂ। ਅਸਾਂ ਦੇ ਮੰਗਲੀ ਹੋ ਜਾਂ ਕਲੰਦਰਾਬਾਦ ਟੁਰ ਟੁਰ ਕੇ ਯਕੀਨ ਕਰੋ ਪਹਿਲ ਵੀ ਕਾਸੀ ਆ ਸੀ। ਸਹੀ, ਔਰ ਜਿਹੜੇ ਲੋਕ ਕੁਠਿਆਲੇ ਦਾ ਰਵਾਉਂਦੇ ਤਾਂ ਹੋਰ ਜ਼ਿਆਦਾ ਸਕਦੇ ਜੀ? ਹਾਂ, ਇਹ ਜ਼ਿਆਦਾ ਲੰਮਾ ਰਾਹ ਹੈ ਜੀ। ਜੀ ਚਲੋ ਜੀ, ਕਾਸ਼ਿਮ ਭਾਈ, ਜਦੋਂ ਤੁਸੀਂ ਫੇਰੀ ਦਾ ਕੰਮ ਕਰਦੇ ਹੁੰਦੇ ਸੀ ਤਾਂ ਤੁਸੀਂ ਵੀ ਤੇ ਦਰੀ ਜਾਂਦੇ ਸੀ ਲੋਕਾਂ ਕੋਲ, ਕੀ ਪੁੱਛਦੇ ਫੇਰੀ ਦਾ ਰਾਹ ਤੁਸੀਂ ਦੱਸਦੇ ਰਹੇ, ਤੁਸੀਂ ਆਪਣੇ ਰਾਹ ਦੱਸਦੇ ਰਹੇ। ਨਾ, ਮੈਂ ਅਸਲ ਵਿੱਚ ਫੇਰੀ ਦਾ ਕੰਮ ਕਰਨਾ ਬੜੀ ਹਿੰਮਤ ਦਾ ਕੰਮ ਹੈ। ਫੇਰੀ ਵਾਲੇ ਕੋਲ ਬਕਸਾ ਵੀ ਚਾਹੀਦਾ ਹੁੰਦਾ ਅਤੇ ਉਸ ਦੀ ਸੋਟੀ ਨਾਲ ਇੱਕ ਬੋਰੀ ਵੀ ਪਿੱਛੇ ਲੱਗੀ ਦੀ ਹੁੰਦੀ ਹੈ ਕਿ ਉਹ ਜਿਹੜਾ
ਕੀ ਹੋਈ ਤੂੰ ਤਾਂ ਕਿਉਂ ਤੇ ਉਹ ਬੋਰੀ ਵਿੱਚ ਜੇ ਕੋਈ ਪੁਰਾਣੇ ਲੋਕ ਚੀਜ਼ਾਂ ਦਿੰਦੇ ਨਾ ਉਹ ਬੋਰੀ ਵੀ ਪਾਉਂਦਾ ਤੇ ਭਾਂਡੇ ਵੇਚਦਾ ਲੇਕਿਨ ਬੜੀ ਭਾਂਡ ਨਹੀਂ ਉਹ ਜਿਹੜਾ ਖੈਰ ਬਕਸੇ ਵਾਲਾ ਤੇ ਜਿਹੜਾ ਉਸ ਤੇ ਬੰਜਾਰਾ ਆਖਦੇ ਹੁੰਦੇ ਨੇ ਸਵਾਤੀ ਮਾਮਾ ਬੰਜਾਰਾ ਨਾ ਕੰਮ ਹੈਂਜੀ ਬਹੁ ਮਜ਼ੇ ਦਾ ਕੰਮ ਬਾਨੀ ਕਾਕਾ ਹੁੰਦਾ ਹੈ ਅਸੀਂ ਬੱਚੇ ਹੁੰਦੇ ਹਾਂ ਬਸੀਰੇ ਦਾ ਤੇ ਆਣ ਕੇ ਗਲੀ ਦੇ ਬਕਸਾ ਖੋਲੇ ਸੁਈਆਂ ਖੰਡੀਆਂ ਇਹ ਜਨਾਬ ਮੇਰੀ ਨਪਾਲਸ਼ਾ ਸੁਰਮੇ ਬਟਨ ਰੀਲਾਂ ਧਾਗੇ ਦੁਨੀਆਂ ਦੀਆਂ ਚੀਜ਼ਾਂ ਉਸ ਕੋਲ ਆਡਾ ਗੁੱਥਾ ਚਾਂਚਾ ਨਾਲ ਭਰੇ ਦੋ ਨੋਟ ਤਾਂ ਉਸਨੇ ਘੱਟ ਹੁੰਦੇ ਅਲੇ ਜਿਹੜੀ ਮਾਸੀ ਆਵੇ ਵਾਹ ਬਾਨੀ ਕਾਕਾ ਲੱਸੀ ਪੀਸੇ ਆਏ ਕਿਆ ਉਹਨਾਂ ਪੀਸਾਂ ਕੋਈ ਲੱਸੀ ਭੈਣਦਾ ਕੋਈ ਮਕਈ ਦੀ ਰੋਟੀ ਭੈਣਦਾ ਖਾਣਾ ਪੀਣਾ ਮੁਖੋ ਘਾਹ ਗਾੜੋ ਤੇ ਪ੍ਰਸ਼ਾਦ ਲੰਗਰੋ ਦਿਹਾਰ ਆਪਣੀ ਲਾਏ ਤੇ ਚੱਲ ਫਿਰ ਮਤਲਬ ਤੁਸੀਂ ਸਿਹਤ ਰਾਜ਼ ਹੀ ਹੈ ਚਲੋ ਬੜੀ ਮਿਹਰਬਾਨੀ ਅੱਜ ਵੀ ਅਸੀਂ ਦੀ ਸਾਡੀ ਪੂਰੀ ਡੇਢੀ ਟੀਮ ਜਿੱਥੇ ਤੱਕ ਜੁਲਦੀ ਹੈ ਮਾਸ਼ਾਅੱਲਾ ਖਾਣਾ ਪੀਣਾ ਤੁਸਾਂ ਦਾ ਅੱਲਾ ਨਸੀਬ ਕਰੇ ਆਨੇ ਸਵਾਥੀ ਮਾਮੇ ਆਏ ਯਾਰ ਜੁਲਾ ਅੱਲਾ ਕਰੇ ਮੱਕੀ ਦੀ ਰੋਟੀ ਹੋਵੇ ਨਾਲ ਲੱਸੀ ਹੋਵੇ ਖੱਟੀ ਖੱਟੀ ਨਾਲ ਖੱਟਾ ਜਿਹਾ ਦੀ ਹੋਵੇ ਨਾਲ ਪਿੰਬਰਾਂ ਦੀ ਚਟਣੀ ਹੋਵੇ ਇਤਨਾ ਜਿਹਾ ਮੱਖਣ ਹੋਵੇ ਇਤਨਾ ਜਿਹਾ ਨਾ ਮਾਮਾ ਮੰਨ ਗਈ ਹੋ ਤੁਹਾਡੀ ਖੁਆਇਸ਼ ਖੁਦਾਈ ਨਾਲ ਇੱਕ ਪਟਾਖੀ ਦੀ ਛੋਟੀ ਜੀ ਵਾਚਾ ਲਿਆ ਸੀ ਨਹੀਂ ਮੈਂ ਸ਼ਾਇਦ ਪਹਿਲੇ ਕਿਸੇ ਪ੍ਰੋਗਰਾਮ 'ਤੇ ਗੱਲ ਕੀਤੀ ਅਸਲ ਗੱਲ ਉਹਨਾਂ ਨਾਲ ਕਰਨੀ ਹੈ ਵੀ ਤੁਸੀਂ ਹੋਰ ਗੱਲਾਂ ਛੇੜ ਛੁੱਟਦੇ ਹੋ ਮੈਂ ਪਹਿਲੇ ਵੀ ਕਿਤੇ ਗੱਲ ਕੀਤੀ ਸੀ ਕੋਈ ਸਵਾਤੀ ਮਾਮੇ ਨਾਲੋ ਜਾਂ ਤੇਰੇ ਨਾਲੋ ਖਰਾਤੀਆਂ ਦਾ ਸ਼ੁਕੀ ਨਾ ਸਾਡੇ ਇਲਾਕੇ ਖਰਾਤੀਆਂ ਬੜੀਆਂ ਹੁੰਦੀਆਂ ਜਿਹੜਾ ਕੋਈ ਮਰ ਜਾਂਦਾ ਆਦਮੀ ਨਾ ਤੁਸੀਂ ਖਰਾਤ ਕਰ ਦੇਣ ਤੇ ਖਰਾਤੀ ਵਿੱਚ ਅੱਜ ਕੱਲ੍ਹ ਤੇ ਆਖਦੇ ਤਾਂ ਲੋਕ ਆਉਂਦੇ ਨਾ ਉਸ ਲਈ ਐਲਾਨ ਕਰਦੇ ਨਗਾਰਾ ਵਜਾਉਂਦੇ ਨਾ ਤੇ ਬਈ ਇਹ ਫਲਾਣੇ ਗ੍ਰਾਮ ਵਿੱਚ ਖਰਾਤ ਹੈ ਜੀ ਸਾਰੇ ਆਸੋ ਲੋਕ ਆਉਂਦੇ ਇੱਕ ਬਾਬਾ ਆ ਖਰਾਤੀਆਂ ਦਾ ਸ਼ੁਕੀਨ ਹੈ ਅਬੂ ਸਾਰਾ ਉਹ ਜਿਸ ਉਹ ਹਰ ਖਰਾਤੀ ਤੇ ਪਹੁੰਚ ਚੁਲਦਾ ਹੈ ਤੇ ਪੁੱਤਰ ਹੋ ਗਏ ਜਵਾਨ ਤੇ ਉਸ ਜਿਸ ਦੇ ਪੁੱਤਰ ਜਵਾਨ ਹੋਏ ਤੇ ਲੋਕ ਜ਼ਰਾ ਠੱਠੇ ਕਰਨੇ ਲੱਗ ਪਏ ਯਾਰਾ ਤੁਸਾਂ ਦਾ ਪਿਓ ਹਰ ਜਾਈ ਪਹੁੰਚ ਚੁਲਦਾ ਖਰਾਤੀ ਉੱਤੇ ਉਹ ਕੀ ਹੋਇਆ ਕਿ ਇੱਕ ਉਹਨਾਂ ਆਖਿਆ ਜੀ ਬਾਬੇ ਅੱਜ ਨਹੀਂ ਜੁੜਨ ਦੇਣਾ ਕੋਈ ਖਰਾਤ ਹੀ ਤੇ ਹਲਕਾ ਜਿਹਾ ਬਾਬੇ ਉਹਨਾਂ ਬੰਨ ਛੋੜਿਆ ਬੰਨ ਛੋੜਿਆ ਤੇ ਹੁਣ ਜਿਸ ਵੀ ਅਸੀਂ ਬੈਠੇ ਤੇ ਸਿਆਲਾਂ ਦੇ ਗ੍ਰਾਮ ਚਲੋ ਤੁਸਾਂ ਅੱਛਾ ਉਹ ਜਿਸਲੇ ਬਾਬਾ ਬੈਠਾ ਬਾਬੇ ਆਖਿਆ ਜੀ ਹੁਣ ਉੱਥੇ ਤੰਦੂਰ ਬਲੇ ਹੋ ਸੁਣ ਤੇ ਹੁਣ ਚਾਵਲ ਵੀ ਲੈ ਗਏ ਹੁਣ ਤੰਦੂਰਾਂ ਰੋਟੀਆਂ ਲੱਗਦੀਆਂ ਸੁਣ ਆਸਤੇ ਆਸਤੇ ਫਿਰ ਆਖਣ ਲੱਗਿਆ ਹੁਣ ਕੇਕ ਗਰਮ ਕਰਦੇ ਹੋ ਹਾਂ ਹੁਣ ਕੇਕ ਗਰਮ ਕੀਤਾ ਉਸ ਨੇ ਫਿਰ ਆਖਣ ਲੱਗਿਆ ਹੁਣ ਚਾਵਲ ਜਿਹੜਾ ਨਾ ਹੁਣ ਛਣਕੋਟੀਆਂ ਵਿੱਚ ਚਾਵਲ ਪਾ ਛੋੜੇ ਸੁਣ ਅੱਛਾ ਹੁਣ ਤਾਂ ਸ਼ਕਰ ਪਾਉਂਦੇ ਹੋ ਸੁਣ ਅੱਛਾ ਫਿਰ ਉਸ ਆਖਿਆ ਹੁਣ ਤਾਂ ਘੇ ਪਾਉਂਦੇ ਹੋ ਸੁਣ ਫਿਰ ਸ਼ਕਰਾ ਲਿਆ ਜਣਾ ਬੁਲਾਉਂਦਾ ਸੀ ਉਹ ਚੋਲਾ ਲਿਆ ਉਹ ਘੇ ਲਿਆ ਰੋਲੇ ਗੋਲੇ ਲੱਗੀ ਤੁਸੀਂ ਅੱਗੇ ਕੀ ਹੋਇਆ ਅੱਗੇ ਕੀ ਹੋਇਆ ਬਸ ਬਾਬੇ ਜਿਸਲੇ ਆਖਿਆ ਜੀ ਹੁਣ ਖਾਣਾ ਸ਼ੁਰੂ ਹੋ ਗਿਆ ਸੀ ਬਾਬੇ ਦਾ ਟ੍ਰੀ ਸਾਹ ਨਿਕਲ ਗਿਆ ਦੁਆ ਕਰੋ ਬਾਬੇ ਅਸੀਂ ਅੱਲਾ ਬਖਸ਼ੇ ਤੁਸੀਂ ਜੀ ਕੋਈ ਹੋਰ ਗੱਲ ਤੁਸੀਂ ਮਤਲਬ ਆਪਣੇ ਡੇਢੀ ਪੇ ਡੇਢੀਆਂ ਸਾਰੀ ਦੁਨੀਆ ਦੇਖਦੀ ਹੈ ਤਮਾਮ ਜਿੰਨੇ ਵੀ ਮੇਰੇ ਭਰਾ ਦੋਸਤ ਮਹਿਮਾਨ ਆ ਦੇ ਬਾਹਰੋਂ ਔਰ ਆਪਣੇ ਗ੍ਰਾਂ ਦੇ ਬਰਖੁਰਦਾਰ ਛੋਟੇ ਬੱਚੇ ਇਹ ਜਿਹੜੇ ਟੀ ਵੀ ਵਾਲੇ ਆਏ ਜੀ ਸਭ ਕੋ ਮੇਰੀ ਤਰਫ ਸੇ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਬਾਅਦ ਮੇ ਪਹਿਲਾ ਅੱਲਾ ਉਸਕੇ ਬਾਅਦ ਉਸਦਾ ਰਸੂਲ ਹੈ ਉਸਕੇ ਬਾਅਦ ਪਾਕਿਸਤਾਨ ਇੱਕ ਨਾਰਾ ਪਾਕਿਸਤਾਨ ਦਾ ਲਾਓ ਪਾਕਿਸਤਾਨ ਜ਼ਿੰਦਾਬਾਦ ਪਾਕਿਸਤਾਨ ਜ਼ਿੰਦਾਬਾਦ ਬਹੁਤ ਸ਼ੁਕਰੀਆ ਜੀ ਬੜੀ ਮਿਹਰਬਾਨੀ ਤੁਸਾਂ ਦੀ ਅੱਜ ਹਾਜੀ ਖਾਨ ਮਾਮਾ ਫਖਰ ਅਦਾਰਾ ਜ਼ਿੰਦਾਬਾਦ ਮਿਹਰਬਾਨੀ ਜੀ ਬਹੁਤ ਸ਼ੁਕਰੀਆ ਔਰ ਸਾਡੇ ਨਾਲ ਬੈਠਦੇ ਨੇ ਹਾਜੀ ਮੁਹੰਮਦ ਮਨਜ਼ੂਰ ਸਾਹਿਬ ਤੁਸੀਂ ਵੀ ਇਸੀ ਗ੍ਰਾਮ ਵਿੱਚ ਹੀ ਰਹਿੰਦੇ ਹੋ ਜੀ ਅਸੀਂ ਗ੍ਰਾਮ ਉਹਰੇ ਪਰੇ ਹੁੰਦੇ ਹੋ ਨਹੀਂ ਅਸੀਂ ਅਸਲ ਵਿੱਚ ਜਿਹੜੇ ਇਹ ਇਸ ਗ੍ਰਾਮ ਵਿੱਚ ਪੈਦਾ ਹੋਏ ਆ ਹਾਂਜੀ ਲੇਕਿਨ ਉਸ ਤੋਂ ਬਾਅਦ ਅਸੀਂ ਜਦੋਂ ਜਵਾਨ ਹੋਏ ਆ ਤੇ ਤਾਲੀਮ ਵੀ ਅਸਾਂ ਬਾਹਰ ਕਰਾਚੀ ਹਾਸਲ ਕੀਤੀ ਹੈ ਅੱਛਾ ਉਸ ਤੋਂ ਬਾਅਦ ਅਸੀਂ ਇਸਲਾਮਾਬਾਦ ਆ ਗਏ ਹਾਂ ਇਸਲਾਮਾਬਾਦ ਦੇ ਵਿੱਚ ਅਸੀਂ ਅਲਹਮਦੁਲਿਲਾ ਜੀ ਕਿ ਅਸਤੇ ਖੂਨ ਦੇ ਵਿੱਚ ਖਿਦਮਤ ਤੱਕ ਜਜ਼ਬਾ ਰਿਹਾ ਹੈ 1982 ਵਿੱਚ ਜਿਹੜਾ ਅਸਤੀ ਜਿਹੜਾ ਇਹ ਬਿਜਲੀ ਅਸਤੇ ਗ੍ਰਾਮ ਵਿੱਚ ਜਿਹੜੇ ਨਾ ਸੀ ਤਾਂ ਉਹ ਇੱਕ ਬੰਦਾ ਅਸਾ ਇੰਜੀਨੀਅਰ ਵਾਪੜੇ ਦਾ ਉਸ ਆਖਿਆ ਜੀ ਇਹ ਗ੍ਰਾਮ ਵਿੱਚ ਬਿਜਲੀ ਨਹੀਂ ਆਗਦੀ ਤਾਂ ਉਸ ਵਕਤ ਮੈਂ ਇਸਲਾਮਾਬਾਦ ਵਿੱਚ ਸਰਵਿਸ ਕਰਦਾ ਹੁੰਦਾ ਸਾਂ ਤਾਂ ਉਸ ਵੇਲੇ ਇਹ ਮਨਜ਼ੂਰ ਇਲਾਈ ਸਾਹਿਬ ਦੇ ਵਾਲਦ ਸਾਹਿਬ ਹਕੀਮ ਸਾਹਿਬ ਜਿਹੜਾ ਅੱਲਾ ਉਹਨਾਂ ਨੂੰ ਜਨਰਲ ਨਸੀਬ ਕਰਿਆ ਉਸਨੇ ਔਰ ਮੈਂ ਵਫਾਕੀ ਉਸ ਵਿੱਚ ਅਦਾਲਤ ਦੇ ਵਿੱਚ ਅਸਾਂ ਮੁਤਸਿਬ ਦੇ ਵਿੱਚ ਅਸਾਂ ਜਿਹੜਾ ਕੇਸ ਕੀਤਾ ਜਿਹੜਾ ਔਰ ਕੇਸ ਕਰਦਿਆਂ ਕਰਦਿਆਂ ਉਸ ਕੋ ਜਸਟਿਸ ਨੇ ਆਖਿਆ ਕਿ ਤੂੰ ਨੇ ਨੌਕਰੀ ਕਰਨੀ ਹੈ ਅਗਰ ਨੌਕਰੀ ਕਰਨੀ ਹੈ ਤਾਂ 7 ਦਿਨ ਕੇ ਅੰਦਰ ਜੋ ਹੈ ਨਾ ਉਹ ਗਾਉਂ ਸਿਆਲ ਮੈਂ ਤੂੰ ਬਿਜਲੀ ਬਚਾ ਜੋ ਹੈ ਜਨਾਬ ਅੱਲਾ ਉਸ ਕੋ ਜਨਰਲ ਨਸੀਬ ਕਰੇ ਮਰ ਗਿਆ ਅਗਰ ਜ਼ਿੰਦਾ ਤਾਂ ਅੱਲਾ ਉਸ ਕੋ ਖੁਸ਼ ਰੱਖੇ ਜਨਾਬ ਅਲੀ ਦੜ ਦੜ ਖੰਭੇ ਜੋ ਹੈ ਨਾ ਸਿਆਲ ਮੈਂ ਪਹੁੰਚਦੇ ਸ਼ੁਰੂ ਹੋਏ
میں اس کا بھی شکریہ ادا کرتا ہوں جی. چلو بڑی مہربانی, بہت شکریہ جی جی. مشاورت نال صلاح تجویز ہے کہ تساں انہاں آکھے کہ کم کرو. دیکھو جی الحمدللہ میرے نال ٹیم ہے پوری میری. اچھا ماشاءاللہ. جس پہ جاوید ہے, دلدار صاحب ہے, اور منظور اللہ صاحب ہے, نام طارق ہے, اپنا سلیم ہے, جی جی. یہ بہت سارے ساتھی اور بھی گراں دے لوگ مننا شامل ہیں جی جی. الحمدللہ جی اسی جدوں بھی اساں کم کیتے تا اساں امانت دے بھی خیانت نہیں کیتی جڑا ہے. ماشاءاللہ ماشاءاللہ. اور اس کماں دے والے نال جڑا ہے ماشاءاللہ جڑا ہے, اے جڑا پانی دا جڑا پروجیکٹ ہے جی جی, الحمدللہ اساں جڑا سٹارٹ کیتے تا آجی صاحب نا اساں تھاپڑا دیتا ہے, شاباش دیتی ہے, پھر اس تو بعد انہاں اساں فنڈنگ کیتی ہے. تو جس طرح تسی دیکھ رہے ہو کہ اس وقت 24 آور پانی جڑا چل رہا ہے, اور جڑا 8 کلومیٹر دا جڑا پانی آننا کو آسان کام ہے, بڑے پیسے لگے ہیں جڑے نا, اور اس پہ جیسا کہ یقین کرو اسی رات دن اسی نال لوگ کام کر دے ہیں جی. اور الحمدللہ جی اللہ پاک دا بڑا احسان ہے. اس تو اٹ کے بھی کوئی مطلب پلا کر دیو کوئی لوکاں نال بھی. دیکھو جی میں ہزارہ خدمت خلق کمیٹی دے جنرل سیکرٹری ہاں, جس دا دفتر اس دا اللہ تعالی مسجد دے نال بھی ہے. بیا شیا بھی کراندے ہو لوکاں دا؟ اسی کچھ پیسے دینے ہیں جڑے. پیسے دینے جی. بچا جی اسی گراں نال تعلق ہے, محمد شیراز, گانے دا اساں بڑا شوق ہے, دو چار مائی ہے میرا خیال اس کو سن کے. شیراز سب تو پہلے اسے سارے پراواں بزرگاں السلام علیکم میری طرف سے, ہن تو اساں کو ایک گانا سنانے ہیں, سنو پھر گانا. کویا تانی وے تنی اوئیے, کویا تانی وے تنی اوئیے, سیالا سرے گالاں بچے اوکے جی رونق بنی ہوئیے. وال مار کے منگ راما, وال مار کے منگ راما, وہ دل خفا کیا رہندے, او کدے آخے تے گم جاما. او سڑکاں ہوتے لا تانی, او سڑکاں ہوتے لا تانی, او سڑ گیا دل میرا, او کٹھے موڑ کے لا پانی. وت سے آیو تے جایو نا, وت سے آیو تے جایو نا, او سانو پامے پل جایو, او ساڈا پیار پلایو نا. تسی آیو تے جانا نا, تسی آیو تے جانا نا, اوے جا چنگا مایا کدے کسے ہوریاں سنایو نا.
ਜਨਾਬ ਮਾਈਏ ਤੁਸੀਂ ਸੁਣਨ ਜੀ ਸਾਡਾ ਇਹ ਬੱਚੇ ਮਾਈਏ ਗਾਏ ਨੇ ਸਵਾਤੀ ਮਾਮੇ ਦੇ ਵੀ ਨਾਲ ਤੁਸੀਂ ਮਾਈਏ ਸੁਣੇ ਨਸਲ ਵਿੱਚ ਹਰੀਪੁਰ ਵਿੱਚ ਸਵਾਤੀ ਮਾਮਾ ਵੱਡੇ ਹੋਏ ਅਤੇ ਅਰਫਨ ਮੋਲਨ ਗਾਣਾ ਵੀ ਆਉਂਦਾ ਨੱਚਣਾ ਵੀ ਆਉਂਦਾ ਸ਼ਾਇਰੀ ਵੀ ਕਰਦੇ ਨੇ ਮਿਜ਼ਾ ਵੀ ਕਰ ਕਹਿੰਦੇ ਨੇ ਗੱਪਸ਼ਪ ਵੀ ਲਾ ਕਹਿੰਦੇ ਨੇ ਤਕਰੀਰ ਵੀ ਬੜੀ ਅੱਛੀ ਕਰਦੇ ਨੇ ਸਵਾਤੀ ਮਾਮਾ ਗੱਲ ਜਿਹੜੀ ਆਈ ਦੀ ਨਾ ਕਰਦਾ ਫਿਰ ਉਦਾਰ ਸਹੀ ਸਾਡੇ ਨਾਲ ਬੈਠਦੇ ਨੇ ਜੀ ਤੂੰ ਗੱਲ ਕਰ ਕਹਿੰਦਾ ਤੂੰ ਫਿਰ ਗੱਲ ਸੁਣੋ ਜਨਕਾ ਤੋਂ ਮੁੱਖ ਬੜਾ ਅਫਸੋਸ ਹੁੰਦਾ ਯਾਰ ਗੱਲ ਸੁਣੋ ਜਨਕਾ ਤੋਂ ਕੁਝ ਕਰੋ ਜੀ ਬੜਾ ਸੜੇ ਸੁੜੇ ਦਾ ਜਾਂਦੇ ਕਹਿੰਦੇ ਇਹ ਹੁਣ ਤੁਸਾਂ ਦੇ ਹਵਾਲੇ ਤੇਲਾ ਦੇ ਹਵਾਲੇ ਗੱਲ ਸੁਣਾ ਅਸੀਂ ਹੁਣ ਤੇਰਾ ਕਰਾਂ ਜਾਂ ਉਸਦਾ ਕਰਾਂ ਸਾਡੇ ਨਾਲ ਰਮੀਜ਼ ਬੈਠਦੇ ਜੀ ਰਮੀਜ਼ ਖਵਾਜ ਮੁਹੰਮਦ ਆਜੀ ਸਾਹਿਬ ਦੇ ਬੇਟੇ ਨੇ ਪੁੱਤਰ ਆਜੀ ਸਾਹਿਬ ਦੇ ਤੇ ਵੀ ਕਰਾਚੀ ਤੋਂ ਖਾਸ ਤੌਰ ਤੇ ਡੇਡੀ ਪੇ ਸ਼ਿਰਕਤ ਵਾਸਤੇ ਆਏ ਤੁਸੀਂ ਵੀ ਡੇਡੀ ਦੇਖਦੇ ਹੁੰਦੇ ਹੋ ਆਜੀ ਸਾਹਿਬ ਕੱਲੇ ਹੀ ਕਰ ਦੇਖਦੇ ਨੇ ਅਸਲਾਮੁ ਅਲੈਕਮ ਜੀ ਸਭ ਤੋਂ ਪਹਿਲੇ ਤੇ ਕੇ2 ਵਾਲਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਅਸਤੇ ਗਾਉਂ ਵਿੱਚ ਆਏ ਬਿਲਕੁਲ ਜੀ ਮੈਂ ਵੀ ਅਬੂ ਦੇ ਨਾਲ ਇਹ ਪ੍ਰੋਗਰਾਮ ਸ਼ੌਕ ਨਾਲ ਦੇਖਦਾ ਤੇ ਜਿਸ ਤਰ੍ਹਾਂ ਉਹਨਾਂ ਦੀ ਮੁਹੱਬਤ ਇਸ ਗ੍ਰਾਂ ਦੇ ਨਾਲ ਇਨਸ਼ਾਅੱਲਾ ਮੇਰੀ ਵੀ ਹੈ ਔਰ ਮੇਰੇ ਘਰ ਵਾਲਿਆਂ ਦੀ ਵੀ ਜਿਹੜਾ ਵੈਲਫੇਅਰ ਦਾ ਕੰਮ ਅਜੀ ਸਾਹਿਬ ਸ਼ੁਰੂ ਕੀਤਾ ਹੈ ਇਹ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ ਇਨਸ਼ਾਅੱਲਾ ਜੀ ਜ਼ਰੂਰ ਜ਼ਰੂਰ ਇਸ 'ਤੇ ਜੋ ਵੀ ਅਸੀਂ ਤਰਫੋਂ ਅਸੀਂ ਇਨਸ਼ਾਅੱਲਾ ਉਸ ਕੋ ਅਸੀਂ ਪੂਰਾ ਕਰ ਸਕਾਂ ਜਿਹੜੇ ਲੋਕ ਕਿੱਥੋਂ ਜੁਲਦੇ ਹਨ ਅੱਜ ਕੱਲ੍ਹ ਨਵੀਂ ਨਸਲ ਕੋਲੋਂ ਇੱਕ ਗਿਲਾ ਹੈ ਕਿ ਉਹ ਪੁਰਾਣੇ ਜਿਹੜੇ ਮਜ਼ਮਾਨ ਆਉਂਦੇ ਹੁੰਦੇ ਤੇ ਉਹਨਾਂ ਲੋਕ ਸਿਰੇ ਤੇ ਚਾਹੁੰਦੇ ਨਵੀਂ ਨਸਲ ਜ਼ਰਾ ਥੋੜ੍ਹਾ ਜਿਹਾ ਦੂਰ ਦੂਰ ਹੁੰਦੀ ਜਾਂਦੀ ਨਹੀਂ ਨਹੀਂ ਜੀ ਅਸੇ ਕਰ ਇਨਸ਼ਾਅੱਲਾ ਕਦੇ ਵੀ ਗਰਾਉਂ ਆਉਣ ਮਹਿਮਾਨ ਵਗੈਰਾ ਤੇ ਉਹ ਸ਼ਿਕਾਇਤਾਂ ਕਹਿੰਦੇ ਮੁੜਸੋਂ ਵਾਪਸੀ ਭੋਲਿਆਂ ਖੜਦੇ ਹੋ ਨਾਲ ਸਾਰੀ ਜ਼ਰੂਰ ਜੀ ਨਾਲ ਅਸੀਂ ਤੇ ਪਤਾ ਚੱਲ ਇਨਸ਼ਾਅੱਲਾ ਜ਼ਰੂਰ ਜੀ ਹੋ ਸਕਦੇ ਭੋਲਿਆਂ ਖੜਦੇ ਹੋ ਜ਼ਰੂਰ ਜੀ ਹੋ ਸਕਦੇ ਇਸਾਂ ਖੜ ਕੇ ਬਾਹਰ ਆਪਣੇ ਗੇਟ ਤੇ ਬਿਠਾ ਛੋੜਨਾ ਨਾ ਤੇ ਬਸ ਉੱਥੇ ਇਸੇ ਤਰ੍ਹਾਂ ਬੈਠਾ ਰਹੇ ਰੋਟੀ ਪਰ ਰੋਟੀ ਇੱਕ ਰੋਟੀ ਦਿਓ ਬਸ ਇੱਕ ਰੋਟੀ ਦੇ ਕੇ ਦੋ ਟਾਇਰਾਂ ਵਾਲਾ ਰੇੜਾ ਇੱਕ ਨਿੱਕੀ ਜੀ ਛੋਟੀ ਗਿਟਿਆ ਉੱਤੇ ਸਾਰੀ ਦਿਹਾੜੀ ਇਸ ਤੋਂ ਬੁੰਗ ਸਾਰੇ ਪੈਸੇ ਕਮਾਣੇ ਨੇ ਠੀਕ ਹੈ ਇਹ ਗੱਲ ਸੁਣੋ ਮੈਂ ਨਾਲ ਪਹਿਲੇ ਵੀ ਗੱਲ ਕੀਤੀ ਹੈ ਬੜਾ ਜ਼ੁਲਮ ਕੀਤਾ ਸਵਾਤੀ ਮਾਮੇ ਮੈਂ ਇਥੋਂ ਕਕਾਸੀ ਵਿੱਚ ਖੋਤੇ ਦਾ ਪਾਣੀ ਢੋਂਦਾ ਸਾਂ ਮੜਾ ਗੱਟਾ ਭੱਜ ਗਿਆ ਗਿੱਟਾ ਭੱਜ ਗਿਆ ਸਵਾਤੀ ਮਾਮੇ ਆਹ ਆ ਥੋੜਾ ਰਿਪੁਰਾ ਵੀ ਇਲਾਜ ਫਰੀ ਹੈ ਮੈਂ ਥੋੜਾ ਤਕਰਾਰ ਕਹਿਣਾ ਮੈਂ ਗੱਛਣਾ ਸਵਾਤੀ ਮਾਮਾ ਪੂਰੀ ਦਿਹਾੜੀ ਮੁਕੋ ਰੋਡਾ ਫੈਦਰ ਦੇ ਆਖਣਾ ਲੱਗ ਗਿਆ ਜਿਹੜਾ ਚੁੱਪ ਹੋ ਕੇ ਬਈ ਮੈਂ ਅਗਲਾ ਕੰਮ ਕਰਦਾ ਆਤੇ ਜੀ ਮੇਰਾ ਭਰਾ ਹੈ ਜਾਂ ਸੋਹਣਾ ਜਵਾਨ ਹੈ ਦੇਖੋ ਚੀ ਟੰਗ ਭੱਜ ਗਈ ਹੈ ਮਾੜੇ ਕੋਲ ਪੈਸੇ ਨਹੀਂ ਨੇ ਇਲਾਜ ਕਰਾਉਣਾ ਰਾਤੀ 2000 ਰੁਪਇਆ ਕਹਿੰਦਾ ਉਹ ਵੀ ਮੁੱਕ 1 ਰੁਪਿਆ ਨਹੀਂ ਦਿੱਤਾ ਸਾਰੇ ਜੇ ਵੇ ਪਾਰੇ ਚਲੋ ਮੇਰਾ ਗੱਲ ਜਾਨ ਸਾਰੀਆਂ ਗੱਲਾਂ ਹੋ ਗਈਆਂ ਥੋੜੀ ਮੈਂ ਉਹਨਾਂ ਨਾਲ ਗੱਲ ਕਰਨ ਦਿਓ ਔਰ ਨਾਜ਼ਰੀਨ ਤੁਸੀਂ ਇੱਕ ਹੋਰ ਗੱਲ ਵੀ ਦੱਸਾਂ ਹਰੀਪੁਰ ਦੀ ਗੱਲ ਆਈਏ ਹਰੀਪੁਰ ਪ੍ਰੈਸ ਕਲੱਬ ਦੇ ਸਦਰ ਹਨ ਜੀ ਜ਼ਾਕਿਰ ਖਾਨ ਤਨੋਲੀ ਉਹਨਾਂ ਦਾ ਤਾਲਕ ਇਸੀ ਗ੍ਰਾਂ ਨਾਲ ਹੈ ਇਸੀ ਗ੍ਰਾਂ ਤੋਂ ਹਰੀਪੁਰ ਹੋ ਗਏ ਨੇ ਉੱਥੇ ਸੈਟਲ ਹੋਏ ਅਤੇ ਬੜੇ ਸੀਨੀਅਰ ਸਾਫੀ ਔਰ ਬੜਾ ਸਾਫਤ ਵੀ ਬੜਾ ਨਾਂ ਹੈ ਅਤੇ ਅੱਜ ਦੀ ਡੇਡੀ ਵਿੱਚ ਆਉਣਾ ਹੈ ਲੇਕਿਨ ਕਿਸੇ ਮਸਰੂਫੀਅਤ ਤੋਂ ਨਹੀਂ ਆ ਕੇ ਕੋਈ ਨਿੱਕਾ ਜਿਹਾ ਪੈਗਾਮ ਸਾਂ ਕੋਲੋਂ ਚਾਹ ਸਾਂ ਤਾਂ ਫਿਰ ਮੇਰਾ ਖਿਆਲ ਅੱਜ ਦੀ ਡੇਡੀ ਮੁਕਾਨੇ ਨਹੀਂ ਪੈਗਾਮ ਤਾਂ ਇਹੀ ਹੈ ਕਿ ਜੀ ਇਨਸ਼ਾਅੱਲਾ ਗਾਉਂ ਦੇ ਲੋਕ ਔਰ ਜੋ ਵੀ ਅਸੀਂ ਮਹਿਫਿਲ ਦੇ ਵਿੱਚ ਹਾਂ ਇਨਸ਼ਾਅੱਲਾ ਸੰਗ ਸਾਰਿਆਂ ਕੋ ਇਸ ਗਾਉਂ ਦੇ ਬਾਰੇ ਵਿੱਚ ਸੋਚਣਾ ਚਾਹੀਦਾ ਹੈ ਕਿਉਂ ਬੰਦਾ ਜਿਸ ਚੀਜ਼ ਤੋਂ ਮੁਨਸਲਿਕ ਹੁੰਦਾ ਹੈ ਅਤੇ ਉਸਦੇ ਨਾਲ ਹੀ ਉਸਦੀ ਪਹਿਚਾਣ ਹੁੰਦੀ ਹੈ ਬਕਾਇਆ ਦੁਨੀਆ ਭਰੀ ਦੀ ਹੈ ਲੋਕਾਂ ਨਾਲ ਇੱਜ਼ਤਦਾਰ ਲੋਕਾਂ ਨਾਲ ਮਾਲਦਾਰ ਲੋਕਾਂ ਨਾਲ ਲੇਕਿਨ ਇਹ ਬੰਦਾ ਉਹੀ ਹੈ ਜਿਹੜਾ ਫਲਾਹ ਦੇ ਕੰਮ ਕਰੇ ਔਰ ਮੁਲਕ ਆਪਣੀ ਖਿਦਮਤ ਉਹ ਕਰੇ ਬੜੀ ਮਿਹਰਬਾਨੀ ਜੀ ਬਹੁਤ ਸ਼ੁਕਰੀਆ ਨਾਜ਼ਰੀਨ ਡੇਡੀ ਦਾ ਪਹਿਲਾ ਐਸਾ ਮੁੱਕਿਆ ਦੂਆ ਐਸਾ ਵੀ ਬਿਲਕੁਲ ਸਾਡਾ ਉਸੀ ਅਗਲੇ ਜੁੰਮੇ ਉਸਾਂ ਦੱਸਾਂ ਔਰ ਆਖਰੀ ਗੱਲ ਜਿਹੜੀ ਸਾਡੇ ਨਾਲ ਰਮੀਜ਼ ਖਵਾਜ ਮੁਹੰਮਦ ਕੀਤੀ ਹੈ ਉਸੀ ਗੱਲਾਂ ਮੈਂ ਥੋੜ੍ਹਾ ਜਿਹਾ ਅੱਗੇ ਵਧਾ ਸਾਂ ਅੱਲਾ ਜੀ ਸਾਡੇ ਤੋਂ ਇਸੇ ਕੋਈ ਮਿਹਰਬਾਨੀ ਕਰ ਛੋੜੇ ਔਰ ਹਰ ਕਿਸੇ 'ਤੇ ਅੱਲਾ ਜੀ ਮਿਹਰਬਾਨੀ ਕਰਦਾ ਅਤੇ ਉਸ ਮਿਹਰਬਾਨੀ ਦਾ ਅਸਰ ਅਸਾਂ ਦੇ ਘਰੇ ਵਿੱਚ ਸਾਡੇ ਖਾਨਦਾਨ ਵਿੱਚ ਔਰ ਸਾਡੇ ਇਲਾਕੇ ਵਿੱਚ ਸਾਡੇ ਗ੍ਰਾਂ ਵਿੱਚ ਸਾਡੇ ਇਲਾਕੇ ਵਿੱਚ ਨਜ਼ਰ ਆਉਣਾ ਚਾਹੀਦਾ ਕਿ ਜਿਤਨਾ ਅਸੀਂ ਲੋਕਾਂ ਵਾਸਤੇ ਕੰਮ ਕਰ ਸਾਂ ਆਪਣੀ ਭਰਾਵਲੀ ਵਾਸਤੇ ਕੰਮ ਕਰ ਸਾਂ ਆਮ ਤੌਰ 'ਤੇ ਸਾਡੇ ਮੁਆਸ਼ਰੇ ਵਿੱਚ ਇੱਕ ਭਰਾ ਹੀ ਵਿੱਚੋਂ ਕਦੇ ਥੋੜ੍ਹਾ ਜਿਹਾ ਅੱਛਾ ਹੋ ਗਿਆ ਮਤਲਬ ਉਹ ਖਾਂਦਾ ਪੀਂਦਾ ਹੋ ਗਿਆ ਉਸ ਮਤਲਬ ਪੈਸੇ ਜ਼ਿਆਦਾ ਹੋ ਗਏ ਤਾਂ ਉਹ ਆਪਣੇ ਭਰਾਵਾਂ ਮਿਲਣਾ ਛੋੜ ਦਿੰਦਾ ਇੱਜ਼ਤ ਆਪਣੀ ਪਰਵੱਲੀ ਨਾਲ ਆਪਣੇ ਇਲਾਕੇ ਨਾਲ ਔਰ ਆਪਣੀ ਇਸ ਧਰਤੀ ਨਾਲ ਇਹ ਹੀ ਇੱਜ਼ਤ ਜਿਹੜੀ ਹੈ ਔਰ ਦੁਨੀਆ ਵਿੱਚ ਵੀ ਕੰਮ ਆਉਂਦੀ ਹੈ ਔਰ ਆਖਰਤ ਵਿੱਚ ਵੀ ਉਹੀ ਚੀਜ਼ ਕੰਮ ਆਉਂਦੀ ਹੈ ਕਿ ਜਿਹੜੀ ਸਦਕਾ ਜਾਰੀਆ ਦੇ ਤੌਰ 'ਤੇ ਜਾਰੀ ਰਹੇ ਇਹ ਸਾਡੀ ਡੇਡੀ ਜੀ ਅੱਜ ਹੀ ਖਵਾਜ ਮੁਹੰਮਦ ਖਾਨ ਦੀ ਡੇਡੀ ਵਿੱਚ ਬਿਲਕੁਲ ਅਸੀਂ ਮੌਜੂਦ ਹਾਂ ਆਖਰ 'ਤੇ ਤੁਸੀਂ ਗੀਤ ਸੁਣਾ ਸਾਂ ਔਰ ਗੀਤ ਫਖਰੇ ਆਲਮ ਕੋਲੋਂ ਸੁਣਾ ਸਾਂ ਔਰ ਫਖਰੇ ਆਲਮ ਦੇ ਬਾਰੇ ਵਿੱਚ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਇਸੀ ਨਾਲ ਥੋੜ੍ਹਾ ਜਿਹਾ ਪਿਛਲੇ ਪਾਸੇ ਇਹਨਾਂ ਦਾ ਗ੍ਰਾਂ ਹੈ ਮੁਬਾਰਕਾਂ ਉਸ ਆਖਦੇ ਨੇ ਅੱਜ ਕੱਲ੍ਹ ਮੁਬਾਰਕਾਂ ਆਖ ਛੋੜਦੇ ਨੇ ਲੇਕਿਨ ਪੁਰਾਣਾ ਨਾਂ ਉਸਦਾ ਮੁਬਾਰਕਾਂ ਹੀ ਹੈ ਉਸ ਤੋਂ ਤਾਲਕ ਹੈ ਉੱਥੋਂ ਉਹਨਾਂ ਸ਼ੁਰੂ ਕੀਤਾ ਗਾਣੇ ਦਾ ਸ਼ੌਕ ਆ ਔਰ ਪਾਕਿਸਤਾਨ ਲੈਵਲ ਉੱਤੇ ਇੱਕ ਨਾਂ ਉਹਨਾਂ ਬਣਾਇਆ ਅਤੇ ਅੱਜ ਉਹਨਾਂ ਪਸੰਦ ਕਰਨ ਵਾਲੇ ਉਹਨਾਂ ਸੁਣਨ ਵਾਲਿਆਂ ਦੀ ਤਾਦਾਦ ਹਜ਼ਾਰਾਂ ਲੱਖਾਂ ਵਿੱਚ ਅਸਾਂ ਖਾਸ ਤੌਰ 'ਤੇ ਜਿਹੜੀ ਵੀ ਬੁਲਾਇਆ ਉਹਨਾਂ ਕੋਲੋਂ ਗੀਤ ਸੁਣਾਉਂਦੇ ਹਾਂ ਮੈਂ ਤੁਸਾਂ ਕੋਲੋਂ ਸਾਰੀ ਟੀਮ ਨਾਲ ਚਾਹੁੰਦਾ ਇਜਾਜ਼ਤ ਔਰ ਨਾਲੇ ਗੱਲ ਵੀ ਦੱਸਾਂ ਆਪਣੇ ਗ੍ਰਾਮ ਵਿੱਚ ਅਸਾਂ ਬੁਲਾਉਣਾ ਚਾਹੁੰਦੇ ਹੋ ਤੁਸਾਂ ਸਕਰੀਨ 'ਤੇ ਇੱਕ ਨੰਬਰ ਵਾਰ ਵਾਰ ਨਜ਼ਰ ਆਉਂਦਾ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਰਾਬਤਾ ਕਰ ਸੋ ਇਨਸ਼ਾਅੱਲਾ ਅਸੀਂ ਤੁਹਾਡੇ ਗ੍ਰਾਮ ਹੀ ਆਸਾਂ ਅਗਲੇ ਜੁੰਮੇ ਆ ਸਾਡੀ ਡੇਡੀ ਇੱਥੋਂ ਹੀ ਜਾਰੀ ਰਹੀ ਅੱਜ ਦੀ ਡੇਡੀ ਵਿੱਚੋਂ ਸਾਰੀ ਟੀਮ ਨਾਲ ਤੁਹਾਨੂੰ ਚਾਹੁੰਦੇ ਹਾਂ ਇਜਾਜ਼ਤ ਅੱਲਾ ਸੋਹਣੇ ਦੇ ਹਵਾਲੇ
ਲੱਖਾਂ ਦੀਆਂ ਉਮੀਦਾਂ ਤੇਰੇ ਉੱਤੇ ਤੂੰ ਇੱਕ ਵੀ ਤੋੜ ਨਾ ਚਾੜੀ ਵਾ ਸਜਣਾ ਤੂੰ ਖੁਸ਼ ਪਿਆ ਵਸੇ ਉਹ ਸਾਡੀ ਬਸਤੀ ਜੋ ਕੇ ਉਜਾੜੀ ਕੋਈ ਲੱਕੜੀ ਸਫੇਦ ਦੀ ਉਹ ਫੂਕਾ ਨਾਲ ਨਹੀਂ ਬੁੱਝਦੀ ਹੋ ਮੰਦੀ ਅੱਗ ਵੇ ਕਲੇਜੇ ਦੀ ਉਹ ਫੂਕਾ ਨਾਲ ਨਹੀਂ ਬੁੱਝਦੀ ਹੋ ਮੰਦੀ ਅੱਗ ਵੇ ਕਲੇਜੇ ਦੀ ਚੜਿਆ ਲਾ ਲੋਕੇ ਕਹਿਰਾ ਲੁੱਟਿਆ ਆਪਣੇ ਲੁੱਟਿਆ ਨਾ ਲੋਕੇ ਕਹਿਰਾ ਲੁੱਟਿਆ ਆਪਣੇ ਲੁੱਟਿਆ ਨਾ ਲੋਕੇ ਸੁਬਦਾ ਵੇਲਾ ਸੂਰਜ ਚੜਿਆ ਲਾ ਲੁੱਟਿਆ ਨਾ ਲੋਕੇ
ਸਾਥੀਆ।